नमस्कार, सत श्री अकाल। तुहाडा सब दा हैलो ग्लोबल पंजाब शो च वीकेंड तो बाद अज भी स्वागत है। अज आपां गल करांगे अमृतसर दी, जिसनू एक ताज़ा सर्वे ने भारत दे सब तो ना साफ शहरां च गिणिया है। अमृतसर दी इस हालत वास्ते कौन जिम्मेवार है, इस मसले ते असीं तुहाडे विचार भी सारे नाल सांझे करांगे। पर उस तो पहलों मैं नवे जुड़े दर्शकों एक बार फिर दस देवां कि तुसीं इस शो हैलो नॉर्थ हैलो ग्लोबल पंजाब नू नॉर्थ अमेरिका दे पैसिफिक टाइम मुताबिक शाम 5:30 बजे अते ईस्टर्न टाइम मुताबिक शामी 8:30 बजे मंडे तो फ्राइडे लाइव देख सकते जे। इस दे कुछ रिपीट शो भी होंगे ने जदों तुसीं सिर्फ पुरानी रिकॉर्डिंग ही सुन सकते जे, पुराने शो यूट्यूब ते उपलब्ध ने। हुण अज दा मसला, कुछ दिन पहलों केंद्रीय शहरी विकास मंत्रालय ने 476 शहरां दा एक सर्वे करवाया। ये वो शहर ने जिन्हां दी गिनती 1 लाख तो वधे। इस सर्वे का मकसद सी ये देखना कि स्वच्छ भारत स्कीम तहत किहड़े शहर साफ ने अते किहड़े शहर गंदे ने, यानी सफाई रहत ने। इस सर्वे दे नतीजे बहुत ही हैरानीजनक ने, खास करके पंजाब वास्ते। 476 शहरां चों अमृतसर जो सिफती दा घर मन्ने जांदा है, सफाई पक्खों बिल्कुल थल्ले है। अमृतसर दा नंबर है 430 अते एक होर पंजाब दा वड्डा शहर लुधियाणा दा नंबर है 381। हाँ, इन्हां दे मुकाबले जलंधर बहुत उत्ते है ते उसकी रैंकिंग जिहड़ी है, जलंधर दी रैंकिंग जिहड़ी है वह 28वीं है। इस सर्वे च देखिया गया है कि इन्हां शहरां विच वेस्ट मैनेजमेंट का कोई सिस्टम नहीं गा, पीण दा पानी दी सहूलतां जिहड़ियां वा वह ठीक नहीं ने, अते गरीब लोकां वास्ते ये बहुते सारे जिहड़े शहर आ जिस अमृतसर भी शामिल आ, पखाने वास्ते कोई इंतजाम, बाथरूम्स का कोई बहुता चंगा इंतजाम नहीं। इन्हां शहरां नूं 42 नंबरां चों वक्रियां वक्रियां चीज़ां वास्ते नंबर दिते गए आ। इस मापदंड तहत सब तो उत्ते इतिहासिक शहर मैसूर। सो 476 दे सब तो उत्ते शहर है मैसूर। तो मैं जिवें दस्या वा कि जिहड़ा अपने पंजाब दे शहर आ अमृतसर ते लुधियाणा, ये बहुत जिहड़े सब तो लास्ट शहर आ उन्हां दे विच, लास्ट 40-50 शहर आ उन्हां च इन्हां दी गिणती आउंदी है। मैसूर तो जिहड़ा सब तो उत्ते आ, उस तो नैक्सट शहर आ तमिलनाडु दा शहर थिरु चिरापल्ली। तीजे नंबर पर आ नवी मुंबई अते चौथे नंबर पर आ केरला दा शहर कोची। हाँ, मैं इत्थे ये भी दस देवां कि सब तो थले यानी 776वां शहर है मध्य प्रदेश दा शहर दमोह। ये वाकया ही जो सर्वे आया वा अमृतसर वास्ते, साढ़े सारिया वास्ते और खास करके मेरा ख्याल है पंजाब सरकार वास्ते, ये बहुत शर्म की गल है। ये शहर उ जिन्हों श्री गुरु रामदास साहब ने वसाया सी, उन्होंने यदि स्थापना की सी। सो असी इस शहर का वेखो की हालत इस वेले कर ली है। पंजाब के उप मुख्यमंत्री सुखबीर सिंह बादल अते रेवन्यू मंत्री बिक्रम सिंह मजीठिया, जो बिक्रम सिंह मजीठिया इस इलाके के है, वो अमृतसर शहर बारे बड़िया वड्डिया वड्डिया फड़ा मार दे आए हैं। पर वेख लो ये शहर का असली हालत की है। जो कल सर्वे आया उस तो बाद अकाल तख्त के जथेदार ज्ञानी गुरबचन सिंह ने भी SGPC नूं और म्यूनसिपल कारपोरेशन नूं फटकार लाई है कि ये कुछ ना कुछ तुहानूं करना चाहिए। बड़ी शर्म की गल है कि अमृतसर की हालत यह है। एक बाबा कश्मीर सिंह पूरी वाले, वो उत्थे सफाई का काफ़ी काम कर रहे, उन्होंने कहा भी उन्हों की तुम मदद करो, SGPC ने भी कहा वा कि उन्होंने मदद करो, सो दैट अमृतसर खास करके जो गोल्डन टैंपल का इलाका वा, दरबार साहब का इलाका वा, वो सफाई जी हो सके। अज तो 2 साल पहलों डोर टू डोर अमृतसर के, मैं याद है जी डोर टू डोर गारबेज कलैक्शन होंगी है, कूड़ा कट्ठा करने का सिस्टम है, वो उपर भी एक बड़ा व्डा विवाद खड़ा होया। उस तो बाद भगतों वाला कूड़े का डंप आ, ये जिहड़ा भगतों वाला कूड़े का डंप आ, उहदे उपर भी लोकल अकाली दल ते भाजपा दे लीडरां दे विचकार काफ़ी खिचोतान नज़र आई सी। इन्ने पुराने अते इतिहासिक शहर वास्ते हाली तक कोई प्रॉपर वेस्ट डिस्पोजल दे प्लांट बनाउण बारे किसी ने कोई गंभीरता नाल सोचा नहीं, हाली तक बने नहीं। हुण जरूर इहदियां गल्लां जरूर हो रहियां, कैप्टन अमरिंदर सिंह ने कहा वा कि इहो जिहा प्लांट उत्थे होना चाहिए। इस दे बावजूद हाले तक देखो यह जो प्लांट नहीं बनाया कि दरबार साहब अते होर इतिहासिक जगह नूं देखने वास्ते, दलियांवाला बाग भी आ उत्थे, इन्हां नूं देखने वास्ते हज़ारां लोग जिहड़े आ
ਉਹ ਬਾਹਰੋਂ ਆਉਂਦੇ ਆ। ਸਿਰਫ ਦਰਬਾਰ ਸਾਹਿਬ 'ਚ ਮੱਥਾ ਟੇਕਣ ਵਾਲਿਆਂ ਦੀ ਗਿਣਤੀ ਇਹ ਕਰੀਬ ਮੰਨਿਆ ਜਾਂਦਾ ਵੀ ਰੋਜ਼ 1 ਲੱਖ ਦੇ ਕਰੀਬ ਆ। ਅੰਮ੍ਰਿਤਸਰ ਸ਼ਹਿਰ ਦੀ ਗੰਦਗੀ ਅਤੇ ਪ੍ਰਦੂਸ਼ਣ ਦਾ ਅਸਰ ਲਾਜ਼ਮੀ ਦਰਬਾਰ ਸਾਹਿਬ ਦੀ ਜਿਹੜੀ ਖੂਬਸੂਰਤੀ ਆ ਉਹਦੇ ਉੱਪਰ ਵੀ ਜ਼ਰੂਰ ਪੈਂਦਾ ਹੋਵੇਗਾ। ਇਹਦੀ ਕੋਈ ਇਹਦੇ ਅੰਕੜੇ ਤਾਂ ਹੈ ਨਹੀਂ ਸਾਡੇ ਕੋਲ, ਪਰ ਉਹਦਾ ਫਰਕ ਜ਼ਰੂਰ ਪੈਂਦਾ ਹੋਊ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਦਰਬਾਰ ਸਾਹਿਬ ਦੇ ਉੱਪਰ ਬਹੁਤ ਸਾਰਾ ਸੋਨਾ ਲੱਗਾ ਵਾ। ਜੋ ਅੰਮ੍ਰਿਤਸਰ ਦੀ ਇਸ ਵੇਲੇ ਹਾਲਤ ਬਣੀ ਹੈ, ਇਸ ਲਈ ਕੌਣ ਜ਼ਿੰਮੇਵਾਰ ਹੈ? ਵੈਸੇ ਤਾਂ ਆਜ਼ਾਦੀ ਮਿਲਣ ਤੋਂ ਬਾਅਦ ਮੇਰੇ ਖਿਆਲ ਸ਼ਾਇਦ ਸਾਰੀਆਂ ਸਰਕਾਰਾਂ ਜਿਹੜੀਆਂ ਪੰਜਾਬ 'ਚ ਆਈਆਂ ਉਹ ਇਹਦੇ ਲਈ ਜ਼ਿੰਮੇਵਾਰ ਆ, ਪਰ ਕੀ ਅਕਾਲੀ ਭਾਜਪਾ ਸਰਕਾਰ ਨੇ ਪਿਛਲੇ 8.5 ਸਾਲਾਂ 'ਚ ਕੋਈ ਬਿਹਤਰੀ ਵਾਸਤੇ ਅੰਮ੍ਰਿਤਸਰ ਦੇ ਸ਼ਹਿਰ ਵਾਸਤੇ ਕੋਈ ਯੋਗਦਾਨ ਪਾਇਆ ਹੈ? ਇਸ ਮਸਲੇ 'ਤੇ ਅਸੀਂ ਤੁਹਾਡੇ ਵਿਚਾਰ ਵੀ ਸਾਂਝੇ ਕਰਾਂਗੇ। ਕੁਝ ਸੱਜਣ ਸਾਡੇ ਨਾਲ ਜੁੜੇ ਆ, ਉਹ ਦੇਖਦੇ ਹਾਂ ਉਹਨਾਂ ਦਾ ਇਸ ਮਸਲੇ ਬਾਰੇ ਕੀ ਨਜ਼ਰੀਆ ਵਾ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹਰਦਿਆਲ ਸਿੰਘ ਬੋਲਦਾ ਜੀ ਬੋਸਟਨ ਤੋਂ। ਸਤਿ ਸ਼੍ਰੀ ਅਕਾਲ ਜੀ, ਬੋਸਟਨ ਤੋਂ ਕੌਣ ਜੀ? ਹਰਦਿਆਲ ਸਿੰਘ ਬੋਲਦਾ ਜੀ। ਹਾਂਜੀ ਹਰਦਿਆਲ ਸਿੰਘ ਜੀ, ਸਵਾਗਤ ਹੈ। ਦੱਸੋ ਇਸ ਮਸਲੇ 'ਤੇ ਜਾਂ ਕਿਸੇ ਹੋਰ ਗੱਲ 'ਤੇ, ਮਸਲੇ 'ਤੇ ਕੀ ਗੱਲ ਕਰਨੀ ਚਾਹੁੰਦੇ ਤੁਸੀਂ? ਜੀ ਇਸੇ ਗੱਲ ਮਸਲੇ 'ਤੇ ਗੱਲ ਕਰਦੇ ਹਾਂ ਜੀ। ਇਹ ਬੜੀ ਮੰਦਭਾਗੀ ਜੋ ਹੋਇਆ ਖਬਰ ਹੈ, ਜਿਹੜੀ ਖਬਰ ਜੋ ਵੀ ਹੋਇਆ ਇਹ, ਵੈਸੇ ਤਾਂ ਅਸੀਂ ਵੀ 8 ਸਾਲ ਜਦੋਂ ਇੰਡੀਆ ਆ ਰਹੇ ਹਾਂ ਤਾਂ ਜਾਂਦੇ ਹਾਂ ਇਸ ਗੱਲ 'ਤੇ, ਅਸੀਂ ਵੀ ਬਹੁਤ ਹੀ ਬਹੁਤ ਨਾ, ਸਾਨੂੰ ਵੀ ਬੜੀ ਹੈਰਾਨੀ ਹੁੰਦੀ ਆ ਵੀ ਇਹ ਸੇਫਟੀ ਦਾ ਕਾਰ, ਖਾਸ ਕਰਕੇ ਜੋ ਪੰਜਾਬ ਆ ਉਹ ਸਿੱਖਾਂ ਦਾ ਸੂਬਾ ਆ ਕਿਸਮ ਦਾ। ਦੇਖੋ ਉਹ ਸਿੱਖਾਂ ਦਾ ਇੱਕ ਸਿਫਟ ਕਰ ਜੋ ਸਾਡਾ ਉੱਥੇ ਅੰਮ੍ਰਿਤਸਰ ਗੋਲਡਨ ਟੈਂਪਲ ਆ, ਅਸੀਂ ਹਰ ਇੱਕ ਨੂੰ ਇੱਥੇ ਰਿਕਮੈਂਡ ਕਰਦੇ ਹਾਂ ਕਿ ਟਾਰਗੇਟ ਸਾਡੇ ਗੋਲਡਨ ਟੈਂਪਲ ਤੁਸੀਂ ਜੀ ਦੇਖੋ ਜੀ, ਤੇ ਉਸੇ ਸ਼ਹਿਰ ਦਾ ਇਹ ਡਿਗਰੀ ਆਈ ਆ ਉਹਦੀ, ਇਹ ਉਹਦਾ ਨੰਬਰ ਆਇਆ, ਬਹੁਤ ਹੀ ਸ਼ਰਮਨਾਕ ਗੱਲ ਹੈ ਜੀ। ਇਹ ਤਾਂ ਇਹ ਹੈ ਜੀ, ਇਹਦੇ ਵਿੱਚ ਵੀ ਗੌਰਮੈਂਟ ਦਾ ਬਿਲਕੁਲ ਸਿੱਧੀ ਸਿੱਧੇ ਜ਼ਿੰਮੇਵਾਰ ਹੈ ਜੀ। ਆਪਾਂ ਗੌਰਮੈਂਟ ਨੂੰ ਤਾਂ ਚੇਤਨੋਂ ਇਹਨੂੰ ਔਖਾ ਪਰੋਖਾ ਕਹਿ ਰਹੇ ਨਹੀਂ ਇਹਨਾਂ ਦੀ, ਇਹ ਤਾਂ ਬਿਲਕੁਲ ਜੀ ਇਹਦੇ ਨਾਲ ਅੰਮ੍ਰਿਤਸਰ ਲਈ ਕਿਸੇ ਨੇ ਵੀ ਇਹਦੇ ਨਾਲ ਜ਼ਿਆਦਾ ਹਮਦਰਦੀ ਨਹੀਂ ਜਿਤਾਈ ਅੱਜ ਤੱਕ ਵੀ, ਗੱਲਾਂ ਜ਼ਰੂਰ ਕਰੇ ਸਾਰੇ ਹੀ। ਮੈਂ ਤਾਂ ਇਹ ਗੱਲ ਕਹਿੰਦਾ ਫਿਲਮ ਸਟਾਰ ਵੀ ਜੋ ਵੀ ਜਾਊਗੇ ਫਿਲਮ ਦੀ ਫਿਲਮ ਵਾਸਤੇ ਪਰੇ ਤਾਂ ਉੱਥੇ ਕੰਨ ਚਲੇ ਜਾਂਦੇ, ਲੇਕਿਨ ਬਾਰੇ ਅੰਮ੍ਰਿਤਸਰ ਬਾਰੇ ਕਦੇ ਵੀ ਕਿਸੇ ਨੇ ਸੋਚਿਆ ਨਹੀਂ ਕਿ ਇਹ ਸਾਡੇ ਸਿੱਖਾਂ ਦਾ ਇੱਕ ਮੱਕਾ ਹੈ, ਸਾਰੇ ਸਿੱਖਾਂ ਦਾ ਸਾਡੀ ਸੁਪਰੀਮ ਪਾਵਰ ਹੈ ਇੱਥੇ। ਇਹਨੂੰ ਤਾਂ ਜਾਣੀ ਕਿ ਜੇ ਗੋਲਡਨ ਟੈਂਪਲ ਬਾਕੀ ਸ਼ਹਿਰ ਵੀ ਸੋਹਣੇ ਵਾਂਗੂ ਚੱਪਣਾ ਚਾਹੀਦਾ ਹੈ ਜੀ, ਮੇਰੀ ਤਾਂ ਇਹੀ ਕਹਿਣਾ ਜੀ। ਲੇਕਿਨ ਗੌਰਮੈਂਟ ਵੀ ਜ਼ਿੰਮੇਵਾਰ, ਹਾਂ ਉੱਥੇ ਦੇ ਨਾਗਰਿਕ ਤਾਂ ਬਿਲਕੁਲ ਹੈ ਹੀ ਹੈ, ਔਰ ਕਮੇਟੀ ਵੀ ਹੈ, ਤੇ ਮੇਨ ਸਾਡੀ ਪੰਜਾਬ ਗੌਰਮੈਂਟ ਬਿਲਕੁਲ ਬਿਲਕੁਲ ਬਿਲਕੁਲ। ਹਰਦਿਆਲ ਸਿੰਘ ਜੀ, ਮੈਂ ਸਹਿਮਤ ਹਾਂ ਤੁਹਾਡੇ ਨਾਲ ਕਿ ਵੈਸੇ ਤਾਂ ਸਾਰੇ ਸ਼ਹਿਰਾਂ ਨੂੰ ਸਾਫ਼ ਹੋਣਾ ਚਾਹੀਦਾ ਵਾ, ਉੱਥੇ ਕਲੈਨਲੀਨੈਸ ਡਰਾਈਵ ਹਮੇਸ਼ਾ ਰੋਜ਼ ਇੱਕ ਤਰੀਕੇ ਨਾਲ ਚੱਲਣੀ ਚਾਹੀਦੀ ਆ, ਲੇਕਿਨ ਅੰਮ੍ਰਿਤਸਰ ਦੀ ਇਹ ਹਾਲਤ ਜਿਹੜੀ ਆ ਇਹ ਵਾਕਈ ਬੜੀ ਹੈਰਾਨੀ ਵਾਲੀ ਵੀ ਆ ਔਰ ਸ਼ਰਮ ਵਾਲੀ ਗੱਲ ਵੀ ਆ। ਹਰਦਿਆਲ ਸਿੰਘ ਜੀ, ਬਹੁਤ ਬਹੁਤ ਧੰਨਵਾਦ। ਇੱਕ ਹੋਰ ਸੱਜਣ ਸਾਡੇ ਨਾਲ ਨੇ, ਦੇਖਦੇ ਹਾਂ ਉਹ ਕੀ ਵਿਚਾਰ ਰੱਖਣਾ ਚਾਹੁੰਦੇ ਆ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ। ਸਤਿ ਸ਼੍ਰੀ ਅਕਾਲ ਜੀ, ਮਹਾਰਾਜ ਬੜਾ ਧੰਨਵਾਦ, ਤੁਸੀਂ ਸਾਡੇ ਸ਼ਹਿਰ ਅੰਮ੍ਰਿਤਸਰ ਸ੍ਰੀ ਅੰਮ੍ਰਿਤਸਰ ਸਿਫਤੀ ਦੇ ਘਰ ਦੀ ਗੱਲਬਾਤ ਵਿਖਾ ਰਹੇ ਜੇ। ਪ੍ਰਗਟ ਜੀ, ਕੋਈ ਬਹੁਤੀ ਸਿਫਤੀ ਕਰਨ ਵਾਲੀ ਗੱਲ ਹੈ ਨਹੀਂ ਵੈਸੇ ਉੱਥੇ ਤੁਹਾਡੇ ਸ਼ਹਿਰ ਦੀ? ਨਹੀਂ, ਉਹ ਤੇ ਤੁਸੀਂ ਆਹ ਗੰਦ ਪਾਣਾ ਵੇਖੋ, ਸ੍ਰੀ ਗੁਰੂ ਰਾਮਦਾਸ ਜੀ ਨੇ ਗੁਰੂ ਰਾਮਦਾਸ ਸਰੋਵਰ ਨਾਤੇ ਸਾਹਿਬ ਉਤਰੇ ਪਾਪ ਕਮਾਤੇ ਡਿੱਠੇ ਸਭੇ ਥਾਵ ਨਹੀਂ ਤੁਦਜੇ, ਇਸ ਕਰਕੇ ਸ੍ਰੀ ਸਾਹਿਬ ਵਸਾਇਆ ਜਦੋਂ ਉਦੋਂ ਸਿਫਤੀ ਦਾ ਘਰ ਕਹਿ ਕੇ ਵਸਾਇਆ ਗਿਆ ਜੀ। ਜੀ ਜੀ, ਪੁਰਾਣੇ ਸ਼ਹਿਰ ਦੇ ਰਹਿਣ ਵਾਲੇ ਜੇ ਆਪਾਂ, ਸਾਰਿਆਂ ਨੂੰ ਉਸ ਸ਼ਹਿਰ ਵਾਸਤੇ ਬਹੁਤ ਪਿਆਰ ਵੀ, ਉਸ ਸ਼ਹਿਰ ਨਾਲ ਦਰਦ ਵੀ ਆ। ਦੱਸੋ ਤੁਹਾਡੇ ਹਿਸਾਬ ਨਾਲ, ਤੁਸੀਂ ਆਉਂਦੇ ਵੀ ਰਹਿੰਦੇ ਜੇ, ਕੀ ਕਰਨ ਦੀ ਲੋੜ ਆ ਵੀ ਅੰਮ੍ਰਿਤਸਰ ਵਾਕਈ ਦੁਬਾਰਾ ਉਹੋ ਜਿਹਾ ਹੀ ਗੁਰੂ ਰਾਮਦਾਸ ਵਰਗਾ ਸਿਫਤੀ ਦਾ ਘਰ ਬਣ ਜਾਵੇ? ਮੈਂ 1969 ਜਿੱਥੇ ਹੁਣ ਪਾਰਕਿੰਗ ਬਣੀ ਟਾਊਨ ਹਾਲ ਸਕੂਲ ਦਾ ਪੜ੍ਹਿਆ ਹੈ ਜੀ, ਬੜੀ ਤਰੱਕੀ ਹੋਈ ਆ। ਪਹਿਲਾਂ ਉਹ ਗੱਡੀਆਂ ਬੋਲਦਾਣੀਆਂ ਨਾਲ ਚੁੱਕਦੇ ਹੁੰਦੇ ਸੀਗੇ ਆਪਣਾ ਗੰਦ, ਹਾਂਜੀ, ਸੀਵਰੇਜ ਨਹੀਂ, ਬਥੇਰਾ ਕੁਝ ਹੋਇਆ। ਫਿਰ ਪਾਣੀ ਤਰਮਕਿਆ ਜਾਂਦਾ ਜੀ ਸਵੇਰੇ ਸਵੇਰ ਮਾਲ ਰੋਡ ਤੇ, ਹੁਣ ਲਾ ਐਂਡ ਆਰਡਰ ਹੀ ਇੰਨਾ ਡਾਊਨ ਹੋ ਗਿਆ ਜੀ। ਮਾਲ ਰੋਡ ਤੇ ਇੱਕ ਐਪਨੀ ਬਣਿਆ ਹੈਗਾ ਆਪਣਾ ਮਾਲ, ਤੇ ਕਿੰਨਾ ਚਿਰ ਕੇਸ ਚੱਲਿਆ ਤਾਂ ਹੁਣ ਸਾਰੀ ਮਾਲ ਰੋਡ ਜਿਹੜੀ ਹੈ ਨਾ ਉਹ ਇੱਕ ਪੈ ਅਰਗੀ ਹੋਈ ਹੈ, ਉੱਥੋਂ ਥੱਲਿਓਂ ਕੱਢ ਕੱਢ ਮਿੱਟੀ ਤੇ ਬਾਹਰ ਨੂੰ ਖੜਦੇ ਕੋਠੀਏ ਪਾਉਣ ਲਈ ਜੀ। ਤੇ ਸਮਾਜ ਦੀ ਗੱਲ ਆ ਗਈ ਜੀ, ਆਪਣਾ ਬੱਸ ਸਟੈਂਡ ਏਡਾ ਵਧੀਆ ਬਣਾਇਆ ਕੈਪਟਨ ਨੇ, ਲੋਕਾਂ ਨੂੰ ਅੰਦਰ ਪਿਸ਼ਾਬ ਹੀ ਨਹੀਂ ਆਉਂਦਾ ਅੰਦਰ ਜਾ ਕੇ ਬਾਥਰੂਮਾਂ 'ਚ। ਤੇ ਰਾਜਨੀਤਿਕ ਆ ਗਈ, ਉਹਨਾਂ ਕੋਈ ਪਾਰਕਿੰਗ ਨਹੀਂ ਲਾਗੇ ਰਹਿਣ ਦਿੱਤੀ, ਜਿੰਨੇ 3-ਵੀਲਰ ਵਾਲੇ ਸੀ ਉਹਨਾਂ ਨੂੰ ਸਾਈਡਾਂ ਦਿੱਤੀਆਂ ਸੀ, ਇੱਧਰ ਨੂੰ ਆਪਣੇ ਇੱਧਰ ਨੂੰ ਸ਼੍ਰੀਪੁਰੇ ਵੱਲ ਨੂੰ ਰਸਤਾ ਨਹੀਂ ਹੈਗਾ, ਤੇ ਇਹਨਾਂ ਧਰਨੇ ਲਾ ਲਾ ਕੇ ਰਸਤੇ ਕਢਾਏ ਵੋਟਾਂ ਦੀ ਖਾਤਰ, ਤੇ ਫਿਰ ਉਹੋ ਹੀ ਹਾਲ ਹੋ ਗਿਆ।
ਧਾਰਮਿਕ ਹੁਣ ਜੂ ਬੋਲਿਆ ਜਹੇਦਾਰ ਸਾਹਿਬ ਜਦੋਂ ਸਾਰੀ ਵੱਡ ਨੂੰ ਪਤਾ ਲੱਗ ਗਿਆ ਵੀ ਅੰਮ੍ਰਿਤਸਰ ਦੀ ਕੀ ਕੰਡੀਸ਼ਨ ਹੈ, 70-80 ਲਾਗੇ ਲਾਗੇ ਹੋਟਲ ਬਣ ਗਏ ਹੋਏ ਆ ਉੱਥੇ, ਇਹਨਾਂ ਦੇ ਕਈਆਂ ਦੇ ਆਪਣੇ ਹੀ ਆ ਜਾਂ ਦੂਜੀਆਂ ਪਾਰਟੀਆਂ ਦੇ ਵੀ ਜਿਹਨਾਂ ਨੇ ਘਰ ਖਰੀਦ ਖਰੀਦ ਕੇ ਹੋਟਲ ਪਾ ਲਏ ਆ, ਤੇ ਜਿਹੜੀ ਸ੍ਰੀ ਦਰਬਾਰ ਸਾਹਿਬ ਨੂੰ ਪ੍ਰਦੂਸ਼ਣ ਨੇ ਇੰਨਾ ਘੇਰਾ ਪਾ ਲਿਆ ਕਿ ਜਿਹੜਾ ਸੋਨਾ ਲੱਗਿਆ ਉਹ ਵੀ ਕਾਲਾ ਹੋਣਾ ਸ਼ੁਰੂ ਹੋ ਗਿਆ। ਬਿਲਕੁਲ ਬਿਲਕੁਲ ਪ੍ਰਗਟ ਜੀ, ਸੋਨਾ ਵੀ ਜਿਹੜਾ ਲੱਗਾ ਵਾ ਉਹ ਕਾਲਾ ਹੋਣਾ ਸ਼ੁਰੂ ਹੋ ਗਿਆ। ਇਨਫੈਕਟ ਕੱਲ੍ਹ ਅਸੀਂ ਜਦੋਂ ਇਹਦੇ ਵਿਜੂਅਲਸ ਤਿਆਰ ਕਰ ਰਹੇ ਸੀ ਤਾਂ ਅਸੀਂ ਕਿਹਾ ਵੀ ਜੇ ਕੂੜੇ ਦੇ ਢੇਰ ਦਿਖਾਏ ਤਾਂ ਬੜਾ ਬੁਰਾ ਲੱਗਦਾ ਵਾ, ਸੋ ਇਸ ਕਰਕੇ ਸਿਰਫ ਅਸੀਂ ਤੁਹਾਨੂੰ ਅੰਮ੍ਰਿਤਸਰ ਦੀਆਂ ਗਲੀਆਂ ਦਿਖਾ ਰਹੇ ਹਾਂ, ਅਸੀਂ ਕੂੜੇ ਦੇ ਢੇਰ ਕੋਈ ਬਹੁਤੇ ਨਹੀਂ ਦਿਖਾ ਰਹੇ, ਕੁਝ ਤਾਂ ਜ਼ਰੂਰ ਦਿਖਣਗੇ ਤੁਹਾਨੂੰ, ਪਰ ਇਸ ਕਰਕੇ ਸਿਰਫ ਅੰਮ੍ਰਿਤਸਰ ਦੀ ਪਛਾਣ ਵਾਸਤੇ ਇਹ ਤੁਹਾਨੂੰ ਫੋਟੋਆਂ ਦਿਖਾ ਰਹੇ ਹਾਂ। ਇਹ ਫੋਟੋਆਂ ਜਿਹੜੀਆਂ ਵਾ ਬਿਲਕੁਲ ਜੋ ਉੱਥੇ ਵਾਕਈ ਅਸਲੀਅਤ ਆ ਉਹਨੂੰ ਬਿਆਨ ਨਹੀਂ ਕਰਦੀਆਂ। ਇਹੋ ਜਿਹੋ ਜਿਹਾ ਹੁਣ ਤਾਂ ਅਸੀਂ ਢੇਰ ਵੇਖਿਆ ਵਾ, ਇਹ ਹਰ ਥਾਂ ਵੇਖਣ ਨੂੰ ਉੱਥੇ ਜ਼ਰੂਰ ਮਿਲਦੇ ਆ। ਪ੍ਰਗਟ ਜੀ ਬਹੁਤ ਬਹੁਤ ਧੰਨਵਾਦ। ਇੱਕ ਹੋਰ ਸੱਜਣ ਸਾਡੇ ਨਾਲ ਨੇ, ਦੇਖਦੇ ਹਾਂ ਉਹ ਕੀ ਕਹਿਣਾ ਚਾਹੁੰਦੇ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਸਤਿ ਸ਼੍ਰੀ ਅਕਾਲ ਜੀ, ਮੈਂ ਸ਼ੇਰਗਿੱਲ ਬੋਲਦਾ ਲਾਸ ਏਂਜਲਸ ਕੈਲੀਫੋਰਨੀਆ ਤੋਂ। ਹਾਂਜੀ ਹਾਂਜੀ ਭਾਈ ਸਾਹਿਬ, ਦੱਸੋ ਕੀ ਕਹਿਣਾ ਚਾਹੁੰਦੇ ਜੀ। ਸੰਧੂ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਗੱਲ ਆ ਵੀ ਬਹੁਤ ਮਾੜੀ ਗੱਲ ਆ ਜਿਹੜੀ ਪੰਜਾਬ ਦੇ ਦੋ ਸ਼ਹਿਰ ਆ ਲੁਧਿਆਣਾ ਜਾਂ ਅੰਮ੍ਰਿਤਸਰ ਵੀ ਸਿਟੀ ਦੇ ਵਿੱਚੋਂ ਆਏ ਆ, ਤੇ ਸਭ ਤੋਂ ਪਹਿਲਾਂ ਤਾਂ ਮੈਂ ਕਹੂੰਗਾ ਸੰਧੂ ਸਾਹਿਬ, ਮਨੁੱਖ ਨੂੰ ਰਹਿਣ ਲਈ ਇੱਕ ਰੋਟੀ ਜਾਂ ਕੱਪੜਾ ਜਾਂ ਮਕਾਨ ਤੋਂ ਬਿਨਾਂ ਇੱਕ ਹਵਾ, ਪਾਣੀ ਤੇ ਫੂਡ, ਇਹ ਵੀ ਸਾਫ ਸੁਥਰੇ ਮਿਲਣੇ ਬਹੁਤ ਜ਼ਰੂਰੀ ਹੈ ਜੀ। ਤੇ ਇਹ ਸਾਡੀ ਬਦਕਿਸਮਤੀ ਹੈ ਸੰਧੂ ਸਾਹਿਬ ਵੀ ਇਹ ਤਿੰਨੇ ਚੀਜ਼ਾਂ ਇਹ ਗੰਦਗੀ ਦੇ ਵਿਸ਼ੇ ਨਾਲ ਜੁੜੀਆਂ ਹੋਈਆਂ, ਨਾ ਸਾਫ ਰਹਿਣ ਦੇ ਨਾਲ ਇਹਦੇ ਵਿੱਚ ਪੋਲਿਊਸ਼ਨ ਆਉਂਦਾ ਹਵਾ ਦਾ ਲੈ ਲਓ, ਜਾਂ ਫੂਡ ਇਹਨਾਂ ਦੇ ਗੰਦੇ ਪਾਣੀ ਨਾਲ ਗਾਏ ਜਾਂਦੇ ਆ, ਜਾਂ ਆਪਣੀ ਜਿਹੜਾ ਪਾਣੀ ਆ ਉਹ ਵੀ ਪੋਲਿਊਟ ਹੋ ਰਿਹਾ। ਇਹ ਤਿੰਨੇ ਬਹੁਤ ਵੱਡੇ ਕਾਰਨ ਹੈ ਪੰਜਾਬ ਦੀ ਜਿਹੜੇ ਲੋਕਾਂ ਦੀ ਸਿਹਤ ਵਾਸਤੇ। ਬਿਲਕੁਲ ਸ਼ਮਸ਼ੇਰ ਸਿੰਘ ਜੀ, ਪੀਣ ਦੇ ਪਾਣੀ ਦਾ ਵੀ ਪ੍ਰੋਪਰ ਇੰਤਜ਼ਾਮ ਨਹੀਂ ਹੋਇਆ ਹਾਲੀ। ਆਪਾਂ ਸਾਰਿਆਂ ਨੂੰ ਪਤਾ ਵਾ ਵੀ ਦੋ ਬੜੇ ਵੱਡੇ ਦਰਿਆ ਅੰਮ੍ਰਿਤਸਰ ਦੇ ਨੇੜਿਓਂ ਹੀ ਲੰਘਦੇ ਆ, ਇੱਕ ਪਾਸੇ ਬਿਆਸ, ਉਹ ਬਿਆਸ ਜਿਹੜੇ ਸ਼ਹਿਰ ਆ ਉਹਦੇ ਕੋਲ ਦੀ ਲੰਘ ਕੇ ਰਈਏ ਤੁਰਲੇ ਪਾਸੇ ਉਹ ਲੰਘਦਾ ਵਾ, ਉਹ ਸਾਰਾ ਹੀ ਮੇਰੇ ਖਿਆਲ 30-40 ਮੀਲ ਆ ਅੰਮ੍ਰਿਤਸਰ ਤੋਂ। ਔਰ ਇਸੇ ਤਰ੍ਹਾਂ ਹੀ ਪਰਲੇ ਪਾਸੇ ਰਾਵੀ ਜਿਹੜਾ ਵਾ ਉਹ ਵੀ ਨੇੜਿਓਂ ਹੀ ਲੰਘਦਾ, ਔਰ ਜਿਹੜਾ ਹਰੀਕੇ ਆ ਜਿੱਥੇ ਵੱਡਾ ਉੱਥੇ ਬਰਾਜ ਆ, ਉੱਥੇ ਹਰੀਕੇ ਬਰਾਜ ਜਿਹੜਾ ਵਾ ਉਹ ਵੀ ਸਾਰਾ 30-40 ਮੀਲ ਦੂਰ ਆ ਅੰਮ੍ਰਿਤਸਰ ਤੋਂ। ਇਹਦੇ ਬਾਵਜੂਦ ਅੰਮ੍ਰਿਤਸਰ ਦੇ ਵਿੱਚ ਕੋਈ ਬਹੁਤਾ ਪਾਣੀ ਪੀਣ ਦਾ ਕੋਈ ਚੰਗਾ ਇੰਤਜ਼ਾਮ ਨਹੀਂ ਕੀਤਾ ਗਿਆ, ਬਹੁਤ ਇਹ ਸ਼ਰਮ ਦੀ ਗੱਲ ਆ। ਮੈਨੂੰ ਪਤਾ ਵਾ ਇਸ ਮਸਲੇ 'ਤੇ ਕੁਝ ਚਿਰ ਪਹਿਲਾਂ ਆਪਣੇ ਜਿਹੜੇ ਨਿਊ ਜਰਸੀ 'ਚ ਹਰਜਾਪ ਸਿੰਘ ਔਜਲਾ ਰਹਿੰਦੇ ਆ, ਉਹਨਾਂ ਨੇ ਮੈਨੂੰ ਇੱਕ ਈਮੇਲ ਵੀ ਭੇਜੀ ਸੀ ਵੀ ਕਿਵੇਂ ਅੰਮ੍ਰਿਤਸਰ, ਗੁਰਦਾਸਪੁਰ ਇਹਨਾਂ ਸ਼ਹਿਰਾਂ ਦਾ ਪੀਣ ਦਾ ਪਾਣੀ ਦਾ ਇੰਤਜ਼ਾਮ ਇਹਨਾਂ ਜਿਹੜੇ ਦਰਿਆ ਵਾ ਇਹਨਾਂ ਤੋਂ ਕੀਤਾ ਜਾ ਸਕਦਾ। ਬਹੁਤ ਚੰਗਾ ਸੁਝਾਅ ਸੀ ਉਹਨਾਂ ਦਾ, ਪਰ ਅਨਫੋਰਚੁਨੇਟਲੀ ਹੁਣ ਤੱਕ ਇਹਦੇ ਬਾਰੇ ਕਿਸੇ ਸਰਕਾਰ ਨੇ ਬਹੁਤ ਹੀ ਗੰਭੀਰਤਾ ਨਾਲ ਸੋਚਿਆ ਨਹੀਂ। ਸ਼ਮਸ਼ੇਰ ਜੀ ਬਹੁਤ ਬਹੁਤ ਧੰਨਵਾਦ। ਇੱਕ ਹੋਰ ਸੱਜਣ ਸਾਡੇ ਨਾਲ ਨੇ, ਦੇਖਦੇ ਹਾਂ ਉਹ ਜਿਹੜੀ ਆ ਅੰਮ੍ਰਿਤਸਰ ਦੇ ਜਿਹੜੀ ਲੋਅ ਰੈਂਕਿੰਗ ਆਈ ਹੈ ਇਸ ਸਰਵੇ ਦੇ ਵਿੱਚ ਉਹਦੇ ਬਾਰੇ ਉਹ ਕੀ ਕਹਿਣਾ ਚਾਹੁੰਦੇ ਆ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਜੀ ਸਮੀਪ ਸਿੰਘ ਬੋਲ ਰਿਹਾ ਡੇਟਨ ਓਹਾਇਓ ਤੋਂ। ਹਾਂਜੀ ਹਾਂਜੀ ਸਮੀਪ ਸਿੰਘ ਜੀ, ਸਵਾਗਤ ਹੈ, ਦੱਸੋ ਇਹਦੇ ਬਾਰੇ ਕੀ ਵਿਚਾਰ ਰੱਖਣਾ ਚਾਹੁੰਦੇ ਤੁਸੀਂ। ਐਕਚੁਅਲੀ ਜੀ ਇਹ ਸਰਕਾਰ ਐਕਚੁਅਲੀ ਐਡਮਿਨਿਸਟ੍ਰੇਸ਼ਨ ਸਾਰੇ ਜ਼ਿੰਮੇਵਾਰ ਨੇ, ਭਾਵੇਂ ਸ਼੍ਰੋਮਣੀ ਕਮੇਟੀ ਆ, ਸ਼੍ਰੋਮਣੀ ਕਮੇਟੀ ਹੋ ਜਾਏ, ਅਕਾਲੀ ਦਲ ਹੋ ਜਾਏ, ਕਾਂਗਰਸ ਹੋ ਜਾਏ, ਤੇ ਸ਼ੁਰੂ ਤੋਂ ਹੀ ਇਸ ਤਰ੍ਹਾਂ ਕੋਈ ਉੱਥੇ ਹੈ ਹੀ ਨਹੀਂ ਡਿਸਿਪਲਿਨ। ਸੁਮਿਤ ਜੀ ਤੁਸੀਂ ਵੇਖੋ ਜ਼ਿੰਮੇਵਾਰ ਤਾਂ ਸਾਰੇ ਹੈਗੇ ਜੇ, ਤੁਸੀਂ ਆਪ ਇਸੇ ਇਲਾਕੇ ਦੇ ਗੁਮਟਾਲੇ ਤੋਂ ਜੇ, ਦੱਸੋ ਤੁਹਾਡਾ ਇਹਦੇ ਬਾਰੇ ਕੀ ਵਿਚਾਰ ਆ। ਹਾਂਜੀ ਮੈਂ ਜੀ ਚਰਨਜੀਤ ਸਿੰਘ ਗੁਮਟਾਲਾ ਦਾ ਬੇਟਾ ਵਾਂ ਜੀ। ਹਾਂਜੀ ਹਾਂਜੀ ਮੈਂ ਤਦੇ ਕਿਹਾ ਵੀ ਦੱਸੋ ਤੁਸੀਂ ਸਾਹਿਬ ਨੇ ਮੇਰੇ ਐਕਚੁਅਲੀ 2000 ਵਿੱਚ ਐਕਚੁਅਲੀ ਇਹ ਤੇ ਫਿਰ ਵੀ ਇਸ ਤੋਂ ਜ਼ਿਆਦਾ ਗੰਦਾ ਹੋਣਾ ਸੀ ਇਹਨੇ ਸ਼ਹਿਰ ਨੇ ਰੈਂਕ, ਇਹ ਤੇ ਵਿਕਾਸ ਮੰਚ ਉਦੋਂ ਕੋਰਟ 'ਚ ਕਰਕੇ 10 ਸਾਲ ਕੇਸ ਚੱਲਿਆ, ਸ਼ਹਿਰ 'ਚ 3000 ਡੇਅਰੀ ਸੀ ਜੀ ਜੀ, ਡੇਅਰੀ ਨਿਕਲੀ ਤੇ ਹੁਣ ਜਿਹੜਾ ਗੋਆ ਜ਼ਾਰਾ ਸਾਰਾ ਹੈਗਾ ਐਟਲੀਸਟ ਹੁਣ ਉਹ ਨਹੀਂ ਹੈਗਾ ਜੀ, ਉਹਦੀ ਥੋੜੀ ਜਿਹੀ ਸਫਾਈ ਹੋ ਗਈ। ਬਟ ਪ੍ਰੋਬਲਮ ਇਹ ਹੈ ਕਿ 10 ਸਾਲ ਪਹਿਲਾਂ ਮੈਂ ਐਕਚੁਅਲੀ ਹਰ ਸਾਲ ਜਾਣਾ, 10 ਸਾਲ ਪਹਿਲਾਂ ਉੱਥੇ ਇਹਨਾਂ ਨੇ ਕਰਾਉਂਦੇ ਸੀਗੇ ਫੈਸਟੀਵਲ, ਹੈਰੀਟੇਜ ਫੈਸਟੀਵਲ ਜੀ, ਉਹ ਤੋਂ ਹੈਦਰਾਬਾਦ ਤੋਂ ਇੱਕ ਆਏ ਸੀਗੇ, ਉਹਨਾਂ ਨੇ ਇੱਕ ਪ੍ਰੈਜੈਂਟੇਸ਼ਨ ਦਿੱਤੀ ਕਿ ਇਹ ਬੜੀ ਅਨਫੋਰਚੁਨੇਟ ਗੱਲ ਕਿ ਜਿਹੜੀ ਅੰਮ੍ਰਿਤਸਰ ਦੀ ਜਿਹੜੀ ਸਾਡੀ ਸੇਵਾ ਭਾਵਨਾ ਨੇ, ਸੇਵਾ ਭਾਵਨਾ ਸਿਰਫ ਦਰਬਾਰ ਸਾਹਿਬ ਤੱਕ ਦੀ ਨਹੀਂ ਹੈਗੀ, ਉਹ ਕਹਿੰਦੇ ਕਿ ਸਾਡੀ ਜਿਹੜੀ ਸੇਵਾ ਭਾਵਨਾ ਸੀ ਨਾ ਸਫਾਈ ਜਾਂ ਇੱਥੇ ਪਵਨ ਗੁਰੂ ਪਾਣੀ ਪਿਤਾ, ਉਹ ਅਸੀਂ ਦਰਬਾਰ ਸਾਹਿਬ ਦੀ ਬਾਉਂਡਰੀ ਤੋਂ ਬਾਹਰ ਨਹੀਂ ਖੜ ਸਕੇ ਜੀ, ਉਹ ਸਿਰਫ ਬਾਉਂਡਰੀ ਦੇ ਅੰਦਰ ਤੱਕ ਸੀਮਤ ਹੈਗੀ ਹੈ, ਹੁਣ ਉਹਨੂੰ ਬਾਹਰ ਤੱਕ ਕਿਸ ਤਰ੍ਹਾਂ ਖੜਨਾ ਕੀ ਹੈਗਾ, ਤਾਂ ਕਿ ਲੋਕੀ ਵੀ ਜ਼ਿੰਮੇਵਾਰ ਨੇ ਜਿਹੜੇ ਵੀ ਹੈਗਾ, ਜਿਸ ਤਰ੍ਹਾਂ ਦਰਬਾਰ ਸਾਹਿਬ ਬਾਹਰ ਸਾਰੇ ਆਲੇ ਦੁਆਲੇ ਲੋਕੀ ਗੰਦ ਪਾਉਂਦੇ ਨੇ ਨਾ। ਇਹ ਸੁਮੀਤ ਸਿੰਘ ਜੀ ਇੱਕ ਬੜੀ ਮੰਦਭਾਗੀ ਗੱਲ ਆ
ਇਹ ਸਿਰਫ ਆਪਾਂ ਅੰਮ੍ਰਿਤਸਰ 'ਚ ਨਹੀਂ ਵੇਖਿਆ ਵੀ ਆਪਾਂ ਦਰਬਾਰ ਸਾਹਿਬ ਦੀ ਸਫਾਈ ਤਾਂ ਆਪਾਂ ਉਹਦੇ ਬਾਰੇ ਤਾਂ ਬਹੁਤ ਵਰੀਡ ਹੁੰਦੇ ਹਾਂ ਅਤੇ ਬਾਹਰ ਆਪਾਂ ਪਰਵਾਹ ਨਹੀਂ ਕਰਦੇ, ਇਹ ਆਪਣੇ ਰੋਜ਼ਮਰ੍ਹਾ ਦੀ ਜ਼ਿੰਦਗੀ ਘਰਾਂ 'ਚ ਵੀ ਆਪਾਂ ਦੇਖਿਆ ਕਿ ਆਪਣਾ ਘਰ ਤਾਂ ਤੁਸੀਂ ਸਾਫ਼ ਕਰ ਲਿਆ, ਉੱਥੇ ਤਾਂ ਬੋਕਰ ਮਾਰ ਲਿਆ, ਹੂੰਜ ਲਿਆ ਤੁਸੀਂ, ਉਹੀ ਗੰਦ ਅਸੀਂ ਬਾਹਰ ਸੁੱਟ ਦਿੰਦੇ ਹਾਂ। ਸੋ ਇਹ ਮੇਰੇ ਖਿਆਲ ਬੜੀ ਅਜੀਬ ਜਿਹੀ ਗੱਲ ਹੈ ਵੀ ਆਪਾਂ ਜਿਹੜੇ ਐਨਵਾਇਰਮੈਂਟ ਹੈ ਜਿਹੜੀ ਨੇੜੇ ਤੇੜੇ ਦੇ ਇਲਾਕੇ ਆ ਉਹਨਾਂ ਬਾਰੇ ਆਪਾਂ ਪਰਵਾਹ ਨਹੀਂ ਕਰਦੇ, ਉੱਥੇ ਅੱਖਾਂ ਮੀਟ ਕੇ ਉੱਥੋਂ ਦੀ ਲੰਘ ਜਾਈਦਾ ਵਾ। ਸੁਮਿਤ ਸਿੰਘ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਵਿਚਾਰ ਸਾਨੂੰ ਦੱਸੇ, ਵਿਚਾਰ ਸਾਰਿਆਂ ਨਾਲ ਸਾਂਝੇ ਕੀਤੇ। ਇੱਕ ਹੋਰ ਸੱਜਣ ਨੇ, ਦੇਖਦੇ ਹਾਂ ਉਹ ਇਸ ਮਸਲੇ 'ਤੇ ਜਿਹੜਾ ਅੰਮ੍ਰਿਤਸਰ ਦੀ ਅਸੀਂ ਗੱਲ ਕਰ ਰਹੇ ਹਾਂ ਉਹਦੇ 'ਤੇ ਕੀ ਵਿਚਾਰ ਸਾਂਝੇ ਕਰਨੇ ਚਾਹੁੰਦੇ ਆ। ਹੈਲੋ, ਹਾਂਜੀ, ਮੇਰਾ ਨਾਮ ਹੈ ਜੀ ਪ੍ਰੀਤਿੰਦਰ ਸਿੰਘ ਸਲੂਜਾ, ਨਿਊਯਾਰਕ ਤੋਂ ਬੋਲਦਾ ਜੀ। ਹਾਂਜੀ ਸਲੂਜਾ ਜੀ, ਹਾਂਜੀ, ਅਤੇ ਮੈਂ ਦੇਖੋ ਦਰਬਾਰ ਸਾਹਿਬ ਦੇ ਬਾਹਰ ਬਾਰੇ ਤਾਂ ਮੈਂ ਸਫਾਈ ਬਾਰੇ ਕੀ ਕਹਿਣਾ ਹੈਗਾ। ਅਸੀਂ ਰੋਜ਼ ਨਾ ਸਵੇਰੇ ਦਰਬਾਰ ਸਾਹਿਬ ਤੋਂ ਕੀਰਤਨ ਸੁਣਦੇ ਹਾਂ, ਸਾਨੂੰ ਇੱਥੇ ਆਉਂਦਾ ਨਿਊਯਾਰਕ ਦੇ ਵਿੱਚ, ਦੇਖਿਆ ਉੱਥੇ ਰਾਗੀਆਂ ਦੇ ਮੂੰਹ 'ਤੇ ਮੱਖੀਆਂ ਬੈਠ ਰਹੀਆਂ ਹੁੰਦੀਆਂ। ਮਤਲਬ ਜੇ ਦਰਬਾਰ ਸਾਹਿਬ ਦੇ ਅੰਦਰ ਜਿੱਥੇ ਦਰਬਾਰ ਸਾਹਿਬ ਹੈ ਅਖੰਡ ਪਾਠ ਹੋ ਰਿਹਾ ਜਾਂ ਕੀਰਤਨ ਹੋ ਰਿਹਾ ਹੈ, ਉੱਥੇ ਰਾਗੀਆਂ ਦੇ ਮੂੰਹ 'ਤੇ ਮੱਖੀਆਂ ਬਹਿੰਦੀਆਂ, ਅਤੇ ਅਸੀਂ ਉੱਥੋਂ ਹੀ ਸਫਾਈ ਦਾ ਅੰਦਾਜ਼ਾ ਲਾ ਸਕਦੇ ਹਾਂ ਵੀ ਸਾਡੇ ਧਾਰਮਿਕ ਸਥਾਨਾਂ 'ਚ ਸਫਾਈ ਕਿੰਨੀ ਹੈਗੀ ਹੈ। ਬਿਲਕੁਲ ਬਿਲਕੁਲ, ਇੱਕ ਬੜਾ ਵੈਲਿਡ ਪੁਆਇੰਟ ਤੁਸੀਂ ਰੇਜ਼ ਕੀਤਾ ਵਾ। ਅੱਛਾ, ਮੈਂ ਨਾ ਪਿੱਛੇ ਇੱਕ ਆਪਣੇ ਐਸ ਦੇ ਪ੍ਰਧਾਨ ਸਾਹਿਬ ਨਾਲ ਉਹਨਾਂ ਦਾ ਨੰਬਰ ਲੈ ਕੇ ਫੋਨ 'ਤੇ ਗੱਲ ਕੀਤੀ ਜੀ, ਤਾਂ ਉੱਥੋਂ ਮੈਨੂੰ ਇਹ ਜਵਾਬ ਇਹ ਮਿਲਿਆ, ਕਹਿੰਦੇ ਜੀ ਫਿਰ ਮੱਖੀਆਂ ਦਾ ਕੀ ਕਰੀਏ। ਮੈਂ ਉਹਨਾਂ ਨੂੰ ਸੀ, ਇਹ ਕੋਈ ਜਵਾਬ ਸੀ ਵੈਸੇ ਕੀ ਉਹਨਾਂ ਕਿਹਾ ਵੀ ਮੱਖੀਆਂ ਦਾ ਕੀ ਕਰੀਏ? ਨਾ ਮੈਂ ਉਹ ਤੁਸੀਂ ਮਾਰੀਆ ਸੀ ਉਹਨਾਂ ਨੂੰ, ਕਹਿੰਦੇ ਕਿਲਿੰਗ ਕਰੀਏ ਉਹਨਾਂ ਦੀ ਮੱਖੀਆਂ ਦਰਬਾਰ ਸਾਹਿਬ ਦੇ ਅੰਦਰ, ਇਹ ਜਵਾਬ ਮਿਲਿਆ ਮੈਨੂੰ ਪ੍ਰਧਾਨ ਸਾਹਿਬ ਤੋਂ। ਵੈਰੀ ਸੈਡ, ਕਿਉਂਕਿ ਬਰੋਡਲੀ ਸਾਰੇ ਪਾਸੇ ਗੰਦਗੀ ਆ, ਸਿਰਫ ਉਹਦੇ ਕਰਕੇ ਹੀ ਇਹ ਮੱਖੀਆਂ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਵਾ। ਇੱਕ ਹੋਰ ਸੱਜਣ ਸਾਡੇ ਨਾਲ ਨੇ, ਦੇਖਦੇ ਹਾਂ ਉਹਨਾਂ ਦਾ ਕੀ ਨਜ਼ਰੀਆ ਵਾ। ਹੈਲੋ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਮੈਂ ਅਮਰਜੀਤ ਬੋਲ ਰਿਹਾ ਜੀ ਕੈਲੀਫੋਰਨੀਆ ਤੋਂ। ਹਾਂਜੀ ਅਮਰਜੀਤ ਜੀ, ਹਾਂਜੀ, ਤੇ ਬੜੀ ਸ਼ਰਮ ਵਾਲੀ ਗੱਲ ਹੈ ਕਿ ਸਾਡਾ ਜਿਹੜਾ ਇੱਕ ਪਵਿੱਤਰ ਧਾਰਮਿਕ ਸਥਾਨ ਆ ਉਹ ਇੰਨਾ ਜਾਣੀ ਉਹਦੀ ਡਾਊਨਗ੍ਰੇਡਿੰਗ ਹੋਈ ਆ, ਪਰ ਇਹਦੇ ਵਿੱਚ ਜੇ ਜ਼ਿੰਮੇਵਾਰੀ ਆ ਤਾਂ ਸਾਡੀ ਸਾਰਿਆਂ ਦੀ ਹੋਈ ਆ, ਗੌਰਮੈਂਟ ਦੀ ਵੀ ਆ ਜ਼ਿੰਮੇਵਾਰੀ ਅਤੇ ਸਾਡੀ ਨਾਗਰਿਕ ਦੀ ਵੀ ਇੱਕ ਜ਼ਿੰਮੇਵਾਰੀ ਆ ਕਿ ਹੁਣ ਉੱਥੇ ਦੇਖੋ ਵੀ ਕਿਸੇ ਸ਼ਹਿਰ ਚਲੇ ਜਾਓ ਇੰਡੀਆ 'ਚ ਜੀ, ਜਿੱਥੇ ਕੋਈ ਉਹ ਖਾ ਲੈਂਦਾ ਉੱਥੇ ਚੱਕ ਕੇ ਉਹਦਾ ਡੱਬਾ ਸੁੱਟ ਦਿੰਦਾ, ਰੋੜ ਦਿੰਦਾ, ਕੋਈ ਉੱਥੇ ਡੱਬੇ ਜਿਹੜੇ ਉਹਨਾਂ ਨੇ ਗਾਰਬੇਜ ਦੇ ਲਈ ਡੰਪ ਰੱਖਿਆ ਜਾਂ ਕੋਈ ਰੱਖੇ ਨੇ ਉਹਨਾਂ ਨੇ, ਉਹ ਤਾਂ ਖਾਲੀ ਪਏ ਨੇ, ਉਹਨਾਂ ਦੇ ਵਿੱਚ ਨਹੀਂ ਕਿਸੇ ਨੇ ਸਿੱਟਣਾ, ਆਲੇ ਦੁਆਲੇ ਸਿੱਟਣਗੇ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਲੁਧਿਆਣੇ ਲੈ ਲਓ, ਅੰਮ੍ਰਿਤਸਰ ਲੈ ਲਓ, ਜਿੱਥੇ ਜੀਅ ਕਰਦਾ ਖੜ ਕੇ ਪਿਸ਼ਾਬ ਕਰਨ ਲੱਗ ਜਾਂਦੇ ਨੇ, ਜਿੱਥੇ ਜੀ ਕਰਦਾ ਖਾ ਕੇ ਉੱਥੇ ਸਿੱਟ ਦਿੰਦੇ ਨੇ, ਫਿਰ ਗੌਰਮੈਂਟ ਨੂੰ ਕੋਈ ਇਹਨਾਂ ਦੀ ਡਿਸਪੋਜ਼ਲ ਚੰਗੇ ਤਰੀਕੇ ਨਾਲ ਕਰਨੀ ਚਾਹੀਦੀ ਹੈ ਔਰ ਉੱਥੋਂ ਕੁਛ ਪੈਦਾ ਕਰਨਾ ਚਾਹੀਦਾ। ਇੱਥੇ ਸਾਡੇ ਗਾਰਬੇਜ ਡੰਪ ਨੇ, ਉਹਨਾਂ ਤੋਂ ਇਹ ਬਾਇਓਗੈਸ ਬਣਾਉਂਦੇ ਨੇ ਜੀ, ਔਰ ਕਾਫੀ ਉਹ ਸਾਡੇ ਜਿੱਥੇ ਮੈਂ ਖੁਦ ਰਹਿੰਦਾ ਇੱਥੇ ਵੀ ਉਹਨਾਂ ਨੇ ਬਣਾਇਆ ਕਿ ਇੱਥੇ ਤਕਰੀਬਨ 112 ਕਿ 120 ਘਰਾਂ ਨੂੰ ਉਹਨਾਂ ਨੇ ਉਹਦੇ ਤੋਂ ਬਾਇਓਗੈਸ ਸਪਲਾਈ ਕੀਤੀ ਆ। ਉਹ ਦੇਖੋ ਵੀ ਆਪਣੇ ਤਾਂ ਬਹੁਤ ਹੀ ਗਾਰਬੇਜ ਪਈ ਆ ਅਤੇ ਉਹਦੇ 'ਤੇ ਇਹ ਬਹੁਤ ਕੁਛ ਉਹਨੂੰ ਯੂਜ਼ ਕਰ ਸਕਦੇ ਨੇ, ਪਰ ਉੱਥੇ ਕੋਈ ਸਿਸਟਮ ਹੀ ਨਹੀਂ ਬਣਾ ਰਿਹਾ, ਕਿਸੇ ਦਾ ਇੱਧਰ ਖਿਆਲ ਹੀ ਨਹੀਂ। ਬਿਲਕੁਲ ਬਿਲਕੁਲ ਅਮਰਜੀਤ ਜੀ, ਬਿਲਕੁਲ ਸਹੀ ਕਿਹਾ ਤੁਸੀਂ, ਕਈ ਪ੍ਰੋਬਲਮਸ ਆ। ਇੱਕ ਤਾਂ ਆਪਣੇ ਸਾਰਿਆਂ ਦੇ ਵਿੱਚ ਦਿੱਕਤ ਤਾਂ ਹੈ ਹੀ ਹੈ, ਪਰ ਮੇਰੇ ਖਿਆਲ ਸਰਕਾਰ ਦੀ ਕਾਫੀ ਬੜੇ ਵੱਡੇ ਪੱਧਰ 'ਤੇ ਜ਼ਿੰਮੇਵਾਰੀ ਬਣ ਜਾਂਦੀ ਆ ਗਾਰਬੇਜ ਕਲੈਕਸ਼ਨ, ਫਿਰ ਉਹਦੀ ਸਹੀ ਡਿਸਪੋਜ਼ਲ, ਉਹਦੀ ਟ੍ਰੀਟਮੈਂਟ। ਔਰ ਜਿਵੇਂ ਤੁਸੀਂ ਆਪ ਹੀ ਦੱਸਿਆ ਵਾ ਵੀ ਬਾਹਰਲੇ ਮੁਲਕਾਂ ਦੇ ਵਿੱਚ ਗਾਰਬੇਜ ਨੂੰ ਟ੍ਰੀਟ ਕਰਕੇ ਬਾਇਓਗੈਸ ਬਣ ਕੇ ਉਹਦਾ ਇਸਤੇਮਾਲ ਹੁੰਦਾ, ਔਰ ਬਹੁਤ ਸਾਰੇ ਥਾਵਾਂ 'ਤੇ ਜਿੱਥੇ ਡੰਪ ਬਣੇ ਸੀ ਪੁਰਾਣੇ, ਉਹ ਡੰਪ ਜਿਹੜੇ ਆ ਉਹਨਾਂ ਦੀ ਗਾਰਬੇਜ ਨੂੰ ਟ੍ਰੀਟ ਕਰਕੇ ਉਹਨਾਂ ਡੰਪਸ ਦੇ ਉੱਤੇ ਹੋਰ ਮਿੱਟੀ ਪਾ ਕੇ ਉੱਥੇ ਪਾਰਕ ਬਣਾ ਤੇ ਉਹਨਾਂ ਨੇ, ਉਹ ਜਿਹੜੇ ਮਾਊਂਡ ਆ ਉਹਨਾਂ ਦੀ ਨੈਚੁਰਲ ਲੈਂਡਸਕੇਪਿੰਗ ਤਾਂ ਹੋਈ ਸੀ, ਉੱਥੇ ਹੋਰ ਮਿੱਟੀ ਪਾ ਕੇ ਉੱਥੇ ਪਾਰਕ ਬਣਾ ਤਾ, ਉੱਥੇ ਘਰ ਲੱਗਾ ਵਾ ਕਈ ਥਾਵਾਂ 'ਤੇ, ਜਿਵੇਂ ਟੋਰੋਂਟੋ ਦੇ ਵਿੱਚ ਮੈਂ ਦੇਖਿਆ ਵਾ ਇੱਕ ਇਲਾਕੇ ਦੇ ਵਿੱਚ ਉਹਨਾਂ ਥਾਵਾਂ 'ਤੇ ਗੋਲਫ ਕੋਰਸ ਬਣੇ ਆ ਹੁਣ। ਸੋ ਇਹ ਇੱਕ ਬਹੁਤ ਸਹੀ ਤਰੀਕਾ ਵਾ ਇਹ ਗਾਰਬੇਜ ਦਾ ਇਸਤੇਮਾਲ ਕਰਨ ਵਾਸਤੇ, ਪਰ ਮੇਰੇ ਖਿਆਲ ਸਾਡੇ ਹਾਲੀ ਆਪਾਂ ਬੈਕਵਰਡ ਕਹਿ ਲਈਏ ਆਪਣੇ ਆਪ ਨੂੰ, ਜਾਂ ਕਿਸ ਤਰ੍ਹਾਂ ਵੀ ਅਸੀਂ ਇਸ ਪਾਸੇ ਹਾਲੀ ਗਏ ਨਹੀਂ, ਗੰਦੀ ਚੀਜ਼ ਨੂੰ ਅਸੀਂ ਗੰਦਾ ਹੀ ਸਮਝ ਕੇ ਉਹਨੂੰ ਸੋਚਦੇ ਹਾਂ ਵੀ ਇਹਦਾ ਕੋਈ ਇਸਤੇਮਾਲ ਨਹੀਂ ਹੋ ਸਕਦਾ। ਮੇਰੇ ਖਿਆਲ ਆ ਸਾਨੂੰ ਇਹ ਸਿੱਖਣਾ ਚਾਹੀਦਾ ਵੀ ਟੁੱਟੀਆਂ ਚੀਜ਼ਾਂ ਦਾ ਵੀ ਇਸਤੇਮਾਲ, ਜਿਵੇਂ ਚੰਡੀਗੜ੍ਹ ਦੇ ਵਿੱਚ ਤੁਸੀਂ ਵੇਖਿਆ ਸੀ ਵੀ ਨੇਕਚੰਦ ਨੇ ਟੁੱਟੀਆਂ ਚੀਜ਼ਾਂ ਜਿਹੜੀਆਂ ਅਸੀਂ ਸੁੱਟਦੇ ਹਾਂ ਉਹਨਾਂ ਤੋਂ ਹੀ ਉਹਨਾਂ ਨੇ ਇੱਕ ਬਹੁਤ ਖੂਬਸੂਰਤ ਰੌਕ ਗਾਰਡਨ ਬਣਾ ਤਾ ਜਿਹਨੂੰ ਸੈਲਾਨੀ ਜਿਹੜੇ ਆ ਆ ਕੇ ਵੇਖਣਾ ਚਾਹੁੰਦੇ ਆ। ਅਮਰਜੀਤ ਜੀ ਬਹੁਤ ਬਹੁਤ ਧੰਨਵਾਦ।
ਇੱਕ ਹੋਰ ਸੱਜਣ ਨੇ ਸਾਡੇ ਨਾਲ, ਦੇਖਦੇ ਹਾਂ ਉਹ ਇਸ ਮਸਲੇ 'ਤੇ ਆਪਣਾ ਕੀ ਵਿਚਾਰ ਰੱਖਣਾ ਚਾਹੁੰਦੇ ਆ। ਹੈਲੋ, ਸਤਿ ਸ਼੍ਰੀ ਅਕਾਲ ਜੀ, ਘੁੰਮਣ ਬੋਲਦਾ ਜੀ। ਹਾਂਜੀ ਹਾਂਜੀ, ਘੁੰਮਣ ਸਾਹਿਬ ਦੱਸੋ ਕੀ ਦੱਸਣਾ ਕਹਿਣਾ ਚਾਹੁੰਦੇ ਤੁਸੀਂ? ਮੈਂ ਨਾ ਸੰਧੂ ਸਾਹਿਬ ਹਰ ਸਾਲ ਮਹਾਰਾਜ ਸੱਚੇ ਪਾਤਸ਼ਾਹ ਵਿਸਾਖੀ ਦੇ ਦਿਵਸ 'ਤੇ ਉੱਥੇ ਜਾਂਦਾ ਹੁੰਦਾ। ਹਾਂਜੀ, ਅਤੇ ਮੈਂ ਜਦੋਂ ਤੁਹਾਨੂੰ ਦੱਸੋ ਐਤਕਾ ਨਾ ਉੱਥੇ ਇੱਕ ਜਿੱਥੇ ਬਰਾਵਾਂ ਢਾਬਾ ਖੱਬੇ ਬੰਨੇ ਗਿਆ ਅਤੇ ਉੱਥੇ ਬਾਜ਼ਾਰ ਦੀ ਮੈਨੂੰ ਥੋੜ੍ਹਾ ਜਿਹਾ ਹੌਲੀ ਬੋਲੋ, ਤੁਸੀਂ ਜ਼ਰਾ ਤੇਜ਼ ਬੋਲ ਰਹੇ, ਸਮਝ ਨਹੀਂ ਆ ਰਹੀ। ਹਾਂਜੀ, ਅੱਛਾ, ਉਹ ਤਾਂ ਜਿੱਦਾਂ ਭਰਾਵਾਂ ਢਾਬੇ ਤੋਂ ਖੱਬੇ ਬੰਨੇ ਸੀ, ਉੱਥੇ ਬਾਜ਼ਾਰ ਆ, ਉੱਥੇ ਨਾ ਐਡੇ ਵੱਡੇ ਕੂੜੇ ਦੇ ਢੇਰ ਲੱਗੇ। ਕਿੱਥੇ? ਮੈਂ ਉਹ ਦੁਕਾਨਦਾਰ ਨੂੰ ਪੁੱਛਿਆ ਵੀ ਕੀ ਅੰਮ੍ਰਿਤਸਰ 'ਚ, ਅਤੇ ਉਹ ਮੈਂ ਪੁੱਛਿਆ ਵੀ ਗੱਲ ਅਜੇ ਮਿਊਂਸਪਲ ਕਮੇਟੀ ਦਾ, ਐਡਾ ਪਵਿੱਤਰ ਸ਼ਹਿਰ ਆ, ਉਹਨੂੰ ਸਫਾਈ ਰੱਖਣੀ ਹੈ ਕਿ ਉਹ ਐਡਾ ਹੀ ਗੰਦ ਪਾਉਣਾ? ਦੂਸਰੇ ਨੰਬਰ 'ਤੇ ਤੁਸੀਂ ਜਿੱਥੇ ਸ਼ਹੀਦਾਂ ਦਾ ਮਹਾਰਾਜ ਦਾ ਗੇਟ ਆ, ਦੂਸਰੇ ਬੰਨੇ ਜਿੱਥੇ ਬਾਬੇ ਦੇ ਮਹਾਰਾਜ ਦੇ ਹੈਗਾ, ਉਹਦੇ ਖੱਬੇ ਬੰਨੇ ਜਾ ਕੇ ਵੇਖੋ, ਉੱਥੇ ਇੱਕ ਮਹੰਤਾਂ ਦਾ ਡੇਰਾ ਬਾਰ ਜੀ, ਜਿਹਦੇ ਤੁਸੀਂ ਉਹਨੇ ਮਹਾਰਾਜ ਦੇ ਉਹ ਦਰਬਾਰ ਸਾਹਿਬ ਪ੍ਰਾਪਰਟੀ ਦੇ ਵਿੱਚ ਆਪਣਾ ਪੱਕਾ ਡੇਰਾ ਲਾਇਆ, ਉਹਨੂੰ ਕੋਈ ਪੁੱਛਣ ਵਾਲਾ ਸੀਗਾ? ਮੈਂ ਉਹਦੇ ਕੁਐਸਚਨ ਕੀਤਾ ਜਾਏ ਤਾਂ ਭਾਈ ਇਹਦੀ ਸਾਡਾ ਕੋਈ ਕਸੂਰ ਨੀਗਾ। ਤੀਸਰੇ ਨੰਬਰ 'ਤੇ ਤੁਸੀਂ ਜਿੰਨਾ ਹੁਣ ਵੇਖੋ, ਅਸੀਂ ਜਾਂਦੇ ਹਾਂ ਇੱਥੋਂ ਅੰਮ੍ਰਿਤਸਰ ਜਾ ਕੇ ਉੱਤਰੀ ਫਿਰ ਜਾ ਕੇ ਇਸ਼ਨਾਨ ਕਰੀਦਾ, ਮਹਾਰਾਜ ਦਾ ਦਰਸ਼ਨ ਕਰੀਦਾ, ਜਿਹੜੀ ਇਹ ਗੌਰਮੈਂਟ ਨੇ ਉਹ ਏਅਰਪੋਰਟ ਹੀ ਬੰਦ ਕਰਤਾ, ਇਹਨਾਂ ਉੱਥੇ ਭਲਾ ਆਉਣਾ? ਥੈਂਕ ਯੂ ਸੋ ਮਚ। ਮਿਹਰਬਾਨੀ ਮਿਹਰਬਾਨੀ, ਬੜੇ ਤੁਸੀਂ ਵੈਲਿਡ ਪੁਆਇੰਟ ਰੇਜ਼ ਕੀਤੇ, ਮੇਰੇ ਖਿਆਲ ਤਾਂ ਬਹੁਤ ਹੀ ਟਿੱਪਣੀ ਦੀ ਲੋੜ ਨਹੀਂ, ਕਿਉਂਕਿ ਕਰੀਬ ਸਾਰੇ ਲੋਕ ਇਹਨਾਂ ਚੀਜ਼ਾਂ ਦੇ ਨਾਲ ਸਹਿਮਤ ਹੋਣਗੇ। ਅੰਮ੍ਰਿਤਸਰ ਸ਼ਹਿਰ ਦੀ ਇਸ ਵੇਲੇ ਕੀ ਹਾਲਤ ਬਣੀ ਆ ਇਹ ਆਪਾਂ ਸਾਰਿਆਂ ਨੂੰ ਇਸ ਵੇਲੇ ਪਤਾ ਵਾ, ਇਹਦੇ ਬਾਰੇ ਆਪਾਂ ਵਿਚਾਰ ਕਰਾਂਗੇ। ਪਰ ਹੁਣ ਸਮਾਂ ਇੱਕ ਹੋ ਗਿਆ ਬ੍ਰੇਕ ਦਾ, ਬ੍ਰੇਕ ਤੋਂ ਬਾਅਦ ਮੈਂ ਵਾਪਸ ਆ ਕੇ ਤੁਹਾਡੇ ਸਾਰਿਆਂ ਦੇ ਇਸ ਮਸਲੇ 'ਤੇ ਵਿਚਾਰ ਲੈਣੇ ਚਾਹੁੰਦਾ ਵਾਂ ਕਿ ਅੰਮ੍ਰਿਤਸਰ ਸ਼ਹਿਰ ਦੀ ਇੰਨੀ ਮਾੜੀ ਹਾਲਤ ਕਿਉਂ ਹੋਈ ਆ, ਉੱਥੇ ਇੰਨੀ ਗੰਦਗੀ ਕਿਉਂ ਆ, ਇਹਦੇ ਵਾਸਤੇ ਕੀ ਕਰਨ ਦੀ ਲੋੜ ਆ, ਇਹ ਸਭ ਕੁਝ ਆਪਾਂ ਵਿਚਾਰਾਂਗੇ ਬ੍ਰੇਕ ਤੋਂ ਬਾਅਦ। ਵੈਲਕਮ ਬੈਕ, ਤੁਹਾਡਾ ਹੈਲੋ ਗਲੋਬਲ ਪੰਜਾਬ ਸ਼ੋਅ ਦੇ ਵਿੱਚ ਇੱਕ ਵਾਰ ਫਿਰ ਤੋਂ ਸਵਾਗਤ ਹੈ। ਅਸੀਂ ਗੱਲ ਕਰ ਰਹੇ ਹਾਂ ਅੰਮ੍ਰਿਤਸਰ ਦੀ, ਜਿਹੜਾ ਤਾਜ਼ਾ ਸਰਵੇ ਆਇਆ ਵਾ ਸਵੱਛ ਭਾਰਤ ਸਰਵੇ, 776 ਸ਼ਹਿਰਾਂ ਤੋਂ ਅੰਮ੍ਰਿਤਸਰ ਦੀ ਜਿਹੜੀ ਸਫਾਈ ਵਜੋਂ ਪੁਜ਼ੀਸ਼ਨ ਆ ਉਹ 430ਵੀਂ ਆ, ਲੁਧਿਆਣੇ ਦੀ 381ਵੀਂ ਆ। ਸੋ ਅਸੀਂ ਸਫਾਈ ਪੱਖੋਂ ਸਾਡੇ ਸ਼ਹਿਰ ਜਿਹੜੇ ਪੰਜਾਬ ਦੇ ਸ਼ਹਿਰ ਬਹੁਤ ਥੱਲੇ ਆ। ਸਭ ਤੋਂ ਸ਼ਹਿਰਾਂ 'ਚੋਂ ਚੰਗੀ ਹਾਲਤ ਸਫਾਈ ਪੱਖੋਂ ਹੈ ਮੈਸੂਰ ਸ਼ਹਿਰ ਦੀ। ਇਹ ਕੋਈ ਬਹੁਤੀ ਹੈਰਾਨਗੀ ਦੀ ਗੱਲ ਨਹੀਂ ਕਿ ਮੈਸੂਰ ਸਭ ਤੋਂ ਸਾਫ਼ ਸੁਥਰਾ ਜਿਹੜਾ ਸ਼ਹਿਰ ਆ ਉਹ ਕਰਾਰ ਦਿੱਤਾ ਗਿਆ ਵਾ। ਮੈਨੂੰ ਯਾਦ ਆ ਮੈਂ ਇਹਦੇ ਬਾਰੇ ਪੜ੍ਹਿਆ ਸੀਗਾ, 150 ਸਾਲ ਪਹਿਲਾਂ ਤੋਂ ਚੱਲੇ ਆ ਰਹੇ, ਉੱਥੇ ਜਿਵੇਂ ਇੱਕ ਡਾਇਨੈਸਟਿਕ ਰੂਲ ਸੀ ਉੱਥੇ ਮਹਾਰਾਜਾ ਦਾ, ਵਧੀਆ ਡਾਇਨੈਸਟੀ ਸੀ, ਉਹਨਾਂ ਰਹਿ ਜਾਂਦਿਆ ਇਹ ਸ਼ਹਿਰ ਜਿਹੜਾ ਵਸਾਇਆ ਵਾ, ਉਹਨਾਂ ਦੀ ਇਹ ਪਲੈਨਿੰਗ ਨਾਲ ਇਹ ਸ਼ਹਿਰ ਜਿਹੜਾ ਵਾ ਉਹ ਵਸਿਆ ਸੀ। ਔਰ ਉਹਨਾਂ ਜਿਹੜੇ ਵੋਦਿਆਰ ਰਾਜੇ ਉੱਥੋਂ ਦੇ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਮੈਸੂਰ ਸ਼ਹਿਰ ਦੇ ਵਿੱਚ, ਜੋ ਇਸ ਵੇਲੇ ਮੈਸੂਰ ਦੀ ਹਾਲਤ ਆ। ਇਹ ਟ੍ਰੈਡੀਸ਼ਨਸ ਜੋ ਵੋਦਿਆਰ ਰਾਜਿਆਂ ਨੇ ਚਲਾਈਆਂ ਸਨ ਉਹ ਹਾਲੀ ਵੀ ਉਸੇ ਤਰ੍ਹਾਂ ਚੱਲੀਆਂ ਆ ਰਹੀਆਂ ਵਾਂ, ਭਾਵੇਂ ਸ਼ਹਿਰ ਦੀ ਆਬਾਦੀ ਜਿਹੜੀ ਆ ਹੁਣ ਕਰੀਬ 1,500,000 ਤੋਂ ਵੱਧ ਹੋ ਗਈ ਆ, ਇੰਨੀ ਕੁ ਆਬਾਦੀ ਹੁਣ ਕਰੀਬ ਚੰਡੀਗੜ੍ਹ ਦੀ ਇਸ ਵੇਲੇ ਆਬਾਦੀ ਆ। ਇਹਨਾਂ ਰਾਜਿਆਂ ਨੇ ਪੀਣ ਦੇ ਪਾਣੀ ਦੀ ਸਪਲਾਈ ਜਿਹੜੀ ਆ ਉਹਦਾ ਇੰਤਜ਼ਾਮ ਨਾਲ ਲੱਗਦੀ ਉੱਥੇ ਨਾਲ ਲੱਗਦੀ ਆ ਨਦੀ ਕਾਵੇਰੀ, ਉਸ ਨਦੀ 'ਚੋਂ ਕੀਤਾ ਸੀ, ਜੋ ਇੱਕ ਬਹੁਤ ਮੇਰੇ ਹਿਸਾਬ ਨਾਲ ਭਵਿੱਖਮੁਖੀ ਫਿਊਚਰਿਸਟਿਕ ਕਦਮ ਸੀ। ਮੇਰਾ ਖਿਆਲ ਹੈ ਕਿ ਅੰਮ੍ਰਿਤਸਰ ਦੇ ਪਾਣੀ ਦਾ ਇੰਤਜ਼ਾਮ ਵੀ ਜਿਵੇਂ ਹੁਣੇ ਅੱਗੇ ਦੱਸਿਆ ਵਾ, ਨਾਲ ਲੱਗਦੀਆਂ ਨਦੀਆਂ ਜਿਹੜੀਆਂ ਬਿਆਸ ਅਤੇ ਰਾਵੀ ਵਿੱਚੋਂ ਕੀਤਾ ਜਾ ਸਕਦਾ ਹੈ। ਹੁਣ ਵੀ ਹਰੀਕੇ ਜੋ ਉੱਥੋਂ ਸਿਰਫ ਮੇਰੇ ਖਿਆਲ 30-40 ਮੀਲ ਦੂਰ ਹੈ, ਉੱਥੋਂ ਇਸ ਦਾ ਇੰਤਜ਼ਾਮ ਕੀਤਾ ਜਾ ਸਕਦਾ ਵਾ। ਇਹਦੇ ਬਾਰੇ ਮੈਂ ਦੱਸਿਆ ਸੀਗਾ ਕਿ ਹਰਜਾਪ ਸਿੰਘ ਔਜਲਾ ਨੇ ਸਾਨੂੰ ਇੱਕ ਲੰਬੀ ਚੌੜੀ ਈਮੇਲ ਵੀ ਦਿੱਤੀ ਸੀ, ਜਿਹੜੀ ਮੈਂ ਤੁਹਾਡੇ ਨਾਲ ਸ਼ਾਇਦ ਸ਼ੇਅਰ ਵੀ ਕੀਤੀ ਸੀ। ਪਰ ਇਹ ਸਭ ਵਾਸਤੇ ਇੱਕ ਵਿਜ਼ਨ ਦੀ ਲੋੜ ਆ, ਜਿਹੜੇ ਸਾਡੇ ਲੋਕ ਸੱਤਾ 'ਚ ਆ ਉਹਨਾਂ ਦੀ ਵਿਜ਼ਨ ਦੀ ਲੋੜ ਆ ਸ਼ਾਇਦ, ਜਿਸ ਦੀ ਪੰਜਾਬ 'ਚ ਕਾਫੀ ਘਾਟ ਨਜ਼ਰ ਆਈ ਆ। ਹਾਂ, ਮੈਂ ਮੈਸੂਰ ਦੀ ਗੱਲ ਕਰ ਰਿਹਾ, ਉੱਥੇ ਅੱਜ ਤੋਂ 100 ਸਾਲ ਪਹਿਲਾਂ ਡੋਰ ਟੂ ਡੋਰ ਗਾਰਬੇਜ ਕਲੈਕਸ਼ਨ ਦਾ ਜਿਹੜਾ ਸਿਸਟਮ ਸੀਗਾ ਉਹ ਚੱਲਿਆ ਆ ਰਿਹਾ, ਉਦੋਂ ਤੋਂ ਚੱਲਿਆ ਆ ਰਿਹਾ ਵਾ ਡੋਰ ਟੂ ਡੋਰ ਕਲੈਕਸ਼ਨ। ਔਰ ਹਾਲੇ ਤੱਕ ਅਸੀਂ ਅੰਮ੍ਰਿਤਸਰ ਦੇ ਵਿੱਚ ਪ੍ਰੋਪਰ ਡੋਰ ਟੂ ਡੋਰ ਕਲੈਕਸ਼ਨ ਦਾ ਸਿਸਟਮ ਨਹੀਂ ਇਹਦਾ ਇੰਤਜ਼ਾਮ ਕਰ ਸਕੇ। ਇਸ ਸ਼ਹਿਰ 'ਚ ਮੈਸੂਰ ਦੇ ਵਿੱਚ ਕਰੀਬ 900 ਏਕੜ ਭੂਮੀ ਜਿਹੜੀ ਆ ਸੀਵਰੇਜ ਟ੍ਰੀਟਮੈਂਟ ਪਲਾਂਟ ਵਾਸਤੇ ਅੱਡ ਰੱਖੀ ਗਈ ਸੀ, ਔਰ ਇਹ ਪਲਾਂਟ ਜਿਹੜਾ ਵਾ 1994 ਤੋਂ ਬੜੇ ਮਾਡਰਨ ਤਰੀਕੇ ਨਾਲ ਬਹੁਤ ਬਾਖੂਬੀ ਨਾਲ ਇਸ ਵੇਲੇ ਚੱਲ ਰਿਹਾ ਵਾ। ਮੈਸੂਰ ਸ਼ਹਿਰ ਦੇ ਵਿੱਚ ਵੀ ਕਾਫੀ ਟੂਰਿਸਟ ਆਉਂਦੇ ਆ, ਕਰੀਬ 20 ਲੱਖ ਭਾਰਤੀ ਅਤੇ ਕਰੀਬ 1 ਲੱਖ ਵਿਦੇਸ਼ੀ ਹਰ ਸਾਲ ਉੱਥੇ ਆਉਂਦੇ ਆ। ਇਹਦੇ ਮੁਕਾਬਲੇ ਆਫਕੋਰਸ ਅੰਮ੍ਰਿਤਸਰ ਦੇ ਵਿੱਚ ਬਹੁਤ ਜ਼ਿਆਦਾ ਸੈਲਾਨੀ ਉੱਥੇ ਦਰਬਾਰ ਸਾਹਿਬ ਮੱਥਾ ਟੇਕਣ ਆਉਂਦੇ ਆ। ਇੱਥੇ ਕਰੀਬ 1 ਲੱਖ ਰੋਜ਼
ਮੱਥਾ ਟੇਕਣ ਵਾਸਤੇ ਲੋਕ ਦਰਬਾਰ ਸਾਹਿਬ ਦੇ ਵਿੱਚ ਜਾਂਦੇ ਆ। ਸੋ ਆਪਾਂ ਇਹ ਮਸਲਾ ਵਿਚਾਰ ਰਹੇ ਹਾਂ, ਦੇਖਦੇ ਹਾਂ ਸਾਡੇ ਨਾਲ ਜਿਹੜੇ ਦਰਸ਼ਕ ਜੁੜੇ ਆ ਉਹ ਕੀ ਕਹਿਣਾ ਚਾਹੁੰਦੇ ਆ। ਹੈਲੋ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਸਤਿ ਸ਼੍ਰੀ ਅਕਾਲ ਜੀ ਭਾਈ ਸਾਹਿਬ, ਕੌਣ ਬੋਲ ਰਹੇ? ਮੈਂ ਬਲਜੀਤ ਬੋਲਦਾ, ਛੋਟੇ ਭਾਈ। ਹਾਂਜੀ ਹਾਂਜੀ ਹਾਂਜੀ, ਅਜੀਤ ਸਿੰਘ ਜੀ ਦੱਸੋ ਕੀ ਕਹਿਣਾ ਚਾਹੁੰਦੇ ਜੀ। ਮੇਰੀ ਬੇਨਤੀ ਉਹੀ ਹੈ ਜੀ, ਗੱਲ ਆ ਵੀ ਜਿਹੜੀ ਤੁਸੀਂ ਮਸੂਰ ਦੀ ਗੱਲ ਕਰ ਰਹੇ ਹੋ ਨਾ, ਉਹ ਜ਼ਰੂਰ ਉਹ ਗੁਰਦੇ ਜਿਹੜਾ ਹੈਗਾ ਇੱਥੋਂ ਬਾਹਰੋਂ ਪੜ੍ਹ ਕੇ ਗਿਆ ਹੋਗਾ, ਵੇਖਿਆ ਹੋਗਾ ਜਿਹੜੀਆਂ ਹੈਗੀਆਂ ਨੇ ਡਿਵੈਲਪਮੈਂਟ ਕਿੱਦਾਂ ਕਰਦੇ ਹੈਗਾ, ਕਿਉਂਕਿ ਬਾਹਰ ਜਿਹੜੇ ਡਿਵੈਲਪਮੈਂਟ ਕਰਦੇ ਜ਼ਿਆਦਾਤਰ ਸਾਲ ਪਹਿਲਾਂ ਦੀ ਕਰਦੇ, ਵੀ ਹਜ਼ਾਰ ਸਾਲ ਬਾਅਦ ਸਾਡੀ ਇੱਥੇ ਪਹੁੰਚਾਉਣੀ ਹੈਗੀ ਆ ਜੀ। ਸਾਡੀ ਜਿਹੜੀ ਉੱਥੇ ਡਿਵੈਲਪਮੈਂਟ ਕੋਈ ਵੀ ਸਕੀਮ ਬਣਾਉਣੇ ਆ ਨਾ, ਉਹਦੇ ਲਈ ਅਸੀਂ ਪਹਿਲਾਂ ਸੜਕ ਪੁੱਟਦੇ ਹਾਂ, ਸੜਕ ਪੱਕੀ ਕਰਦੇ ਹਾਂ, ਫਿਰ ਅਸੀਂ ਲਾਈਨਾਂ ਥੱਲੇ ਵਿਛਾਉਣ ਲਈ ਪੁੱਟਦੇ ਹੈਗੇ ਹਾਂ, ਫਿਰ ਅਸੀਂ ਉਹਦੇ ਥੱਲੇ ਸੀਵੇਜ ਪਾਉਣ ਲਈ ਪੁੱਟਦੇ ਹਾਂ, ਸੜਕਾਂ ਫਿਰ ਪੁੱਟੀਆਂ ਜਾਂਦੀਆਂ ਨੇਗੀਆਂ। ਇਸ ਕਰਕੇ ਉੱਥੇ ਕੋਈ ਪ੍ਰੋਬਲਮ ਜਿਹਾ ਹੈ ਨੀਗਾ ਜਿਹੜਾ ਬੰਦਾ ਕਰਦੇ ਗਿਆ। ਹਾਲਾਂਕਿ ਹੁਣ ਤੇ ਸਾਡੀ ਸਰਕਾਰ ਵਿੱਚ, ਪੰਜਾਬ ਸਰਕਾਰ ਵਿੱਚ ਹੀ ਪੰਜ ਚਾਰ ਬੰਦੇ ਹੈਗੇ ਆ ਜਿਹੜੇ ਬਾਹਰੋਂ ਪੜ੍ਹ ਕੇ ਗਏ ਹੈਗੇ ਆ, ਜਿਹੜੇ ਇੱਥੋਂ ਵੇਖ ਕੇ ਗਏ ਆ, ਉਹ ਜਾ ਕੇ ਉੱਥੇ ਇੰਪਲੀਮੈਂਟ ਤੇ ਕਰਵਾ ਸਕਦੇ ਆ, ਬਾਹਰ ਆਹ ਕੁਛ ਹੋ ਰਿਹਾ ਹੈਗਾ ਵਾ ਜੀ। ਹੁਣ ਸਾਡੇ ਇੱਥੇ ਗਾਰ ਬੰਦ ਇਕੱਠਾ ਕਰਦੇ ਹੈਗੇ ਆ, ਇਹਦਾ ਮਤਲਬ ਲੱਖਾਂ ਡਾਲਰ ਜਿਹੜੇ ਹੈਗੇ ਆ ਉਹ ਉਹਨਾਂ ਨੂੰ ਕੰਟੈਕਟ ਦੇ ਰਹੇ ਹੈਗੇ, ਜਿਹੜੇ ਟਰੱਕ ਚੁੱਕਣ ਆਉਂਦੇ ਨੇਗੇ ਹਫ਼ਤੇ ਬਾਅਦ ਆਉਂਦੇ ਨੇਗੇ, ਉਹ ਉੱਥੋਂ ਉੱਥੇ ਸਾਰਾ ਕੁਛ ਕੈਮੀਕਲ ਚੀਜ਼ਾਂ ਪੈਦਾ ਕਰਕੇ ਤੇ ਉਹ ਵੇਚ ਕੇ ਪੈਸੇ ਵੱਟਦੇ ਹੈਗੇ ਆ, ਉਹਨਾਂ ਪੈਸਿਆਂ ਨਾਲ ਹੀ ਜਿਹੜਾ ਹੈਗਾ ਉਹਨੂੰ ਟਰੱਕਾਂ ਨੂੰ ਦੇ ਕੇ ਤੇ ਆਪ ਉਹ ਜਿਹੜੀਆਂ ਕਾਉਂਟੀਆਂ ਨੇਗੇ ਉਹ ਪੈਸੇ ਬਚਾਉਂਦੀਆਂ ਉਹਦੇ ਵਿੱਚੋਂ। ਬਿਲਕੁਲ ਅਜੀਤ ਸਿੰਘ ਜੀ, ਦੇਖੋ ਇਹ ਕਿੰਨੀ ਸਿੰਪਲ ਜੀ ਚੀਜ਼ ਹੈ ਜਿਹੜੀ ਅਸੀਂ ਇੱਥੇ ਹਾਲ ਤੱਕ ਨਹੀਂ ਕਰ ਸਕੇ, ਵੀ ਗਾਰਬੇਜ ਦੀ ਸੈਗਰੀਗੇਸ਼ਨ ਕਰਨੀ, ਵੀ ਜਿਹੜੀ ਕਿਚਨ ਗਾਰਬੇਜ ਆ ਉਹ ਕਾਲੇ ਲਿਫਾਫਿਆਂ 'ਚ ਇਕੱਠੀ ਕਰਨੀ ਆ, ਜਿਹੜੀ ਜਿਹੜੀ ਕਾਗਜ਼ੀ ਗਾਰਬੇਜ ਆ ਉਹ ਅਸੀਂ ਕਿਸੇ ਹੋਰ ਲਿਫਾਫੇ ਦੇ ਰੰਗ 'ਚ ਇਕੱਠੀ ਕਰਨੀ ਆ, ਜੇ ਕੋਈ ਵੁਡਨ ਜਾਂ ਕੋਈ ਹੋਰ ਜੇ ਕੋਈ ਇਹੋ ਜਿਹੀ ਗਾਰਬੇਜ ਆ ਉਹਨੂੰ ਅਸੀਂ ਹੋਰ ਸ਼ੀਸ਼ਾ ਜਿਹੜਾ ਵਾ ਉਹ ਇੱਕ ਹੋਰ ਤਰੀਕੇ ਨਾਲ ਇਕੱਠਾ ਕਰਨਾ ਵਾ। ਸੋ ਇਹ ਗਾਰਬੇਜ ਦੀ ਸੈਗਰੀਗੇਸ਼ਨ ਜਿਹੜੀ ਆ ਇਹ ਬਹੁਤ ਜ਼ਰੂਰੀ ਆ, ਔਰ ਹਾਲੇ ਤੱਕ ਅਸੀਂ ਇਹ ਸੈਗਰੀਗੇਸ਼ਨ ਵੱਲ, ਅਸੀਂ ਤਾਂ ਹਾਲੇ ਡੋਰ ਟੂ ਡੋਰ ਕਲੈਕਸ਼ਨ ਵੱਲ ਨਹੀਂ ਗਏ, ਅਤੇ ਸੈਗਰੀਗੇਸ਼ਨ ਵੱਲ ਅਸੀਂ ਕਿੱਥੋਂ ਜਾਣਾ। ਅਜੀਤ ਸਿੰਘ ਜੀ ਬਹੁਤ ਬਹੁਤ ਧੰਨਵਾਦ, ਇੱਕ ਹੋਰ ਸਾਡੇ ਨਾਲ ਦਰਸ਼ਕ ਜੁੜੇ ਆ, ਦੇਖਦੇ ਹਾਂ ਉਹ ਕੀ ਆਪਣੇ ਵਿਚਾਰ ਜਿਹੜੇ ਤੁਹਾਡੇ ਨਾਲ ਸਾਂਝੇ ਕਰਨੇ ਚਾਹੁੰਦੇ। ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੁਲਵੰਤ ਸਿੰਘ ਮੈਰੀਲੈਂਡ ਤੋਂ। ਹਾਂਜੀ ਹਾਂਜੀ ਕੁਲਵੰਤ ਸਿੰਘ ਜੀ, ਦੱਸੋ ਤੁਹਾਡਾ ਕੀ ਵਿਊ ਪੁਆਇੰਟ ਹੈ ਇਸ ਸਾਰੇ ਮਸਲੇ 'ਤੇ। ਹਾਂਜੀ, ਮੈਂ ਦੋ ਵਿਸ਼ਿਆਂ 'ਤੇ ਗੱਲ ਕਰਨੀ ਆ ਜੀ। ਇੱਕ ਤਾਂ ਪਹਿਲੀ ਇਹ ਆ ਭਾਈ, ਜਿਹੜਾ ਨੰਬਰ ਤੁਸੀਂ ਦੱਸਿਆ ਸਰਵੇ ਮੁਤਾਬਕ, ਬੜੀ ਇਹ ਸ਼ਰਮਸਾਰ ਵਾਲੀ ਗੱਲ ਆ, ਖਾਸ ਕਰਕੇ ਸਰਕਾਰ ਲਈ ਅਤੇ ਉੱਥੋਂ ਦੀ ਐਸ ਜੀ ਪੀ ਸੀ ਲਈ, ਇਹਦੂ ਨੈਕਸਟ ਜਿਹੜੀ ਸ਼ਹਿਰ ਦੀ ਮੈਨੇਜਮੈਂਟ ਆ ਜੀ, ਇਹਨਾਂ ਦੇ ਵਾਸਤੇ ਤਾਂ ਬਹੁਤ ਹੀ ਇਹ ਗੱਲ, ਇਹਨੂੰ ਕਿਹੜੇ ਸ਼ਬਦਾਂ 'ਚ ਬਿਆਨ ਕਰੀਏ ਵੀ ਸ਼ਹਿਰ ਦੇ ਵਿੱਚ ਇੰਨਾ ਗੰਦ ਹੋਵੇ, ਅਤੇ ਇੱਥੇ ਧੜੇਬੰਦੀਆਂ ਪਿੱਟਦੇ ਨੇ, ਇੱਥੇ ਅਜਲਾਸ ਵੇਲੇ ਇੱਕ ਦੂਜੇ 'ਤੇ ਕੁੱਟਮਾਰ ਹੁੰਦੀ ਆ, ਅਤੇ ਇਸ ਸੁੰਦਰ ਸ਼ਹਿਰ ਲਈ, ਧਾਰਮਿਕ ਸ਼ਹਿਰ ਲਈ, ਜਿਹੜਾ ਇਤਿਹਾਸਿਕ ਸ਼ਹਿਰ ਆ, ਇਹਦੇ ਵਾਸਤੇ ਕੁਛ ਸੋਚਿਆ ਨਹੀਂ ਜਾ ਰਿਹਾ। ਅਤੇ ਜਦੋਂ ਕਿਤੇ ਇਹ ਹੀ ਸ਼ਹਿਰ ਇਕੱਲਾ ਨਹੀਂ, ਹੋਰ ਸ਼ਹਿਰ ਪੰਜਾਬ ਦੇ ਵੇਖੋ, ਈਵਨ ਦੂਜੀਆਂ ਸਟੇਟਾਂ ਦੇ ਵੇਖੋ, ਜਦੋਂ ਸਫਾਈ ਸੇਵਕ ਕਿਸੇ ਮਸਲੇ 'ਤੇ ਆਪਣੀ ਮੰਗ 'ਤੇ ਹੜਤਾਲ ਕਰ ਦਿੰਦੇ ਆ, ਉਹ ਜਿੱਥੇ ਜੀ ਕਰਦਾ ਕੂੜਾ ਪਿਆ ਰਹਿੰਦਾ, ਔਰ ਜਾਣ ਬੁੱਝ ਕੇ ਚੌਂਕਾਂ ਵਿੱਚ ਕੂੜੇ ਦੇ ਢੇਰ ਲਾਉਂਦੇ ਨੇ, ਤਾਂ ਕਿ ਇਹ ਲੋਕ ਜਿਹੜੇ ਨੇ ਇਸ ਗੱਲ 'ਤੇ ਵਿਚਾਰ ਕਰਨ, ਚਾਹੇ ਜਿਹੜੇ ਪ੍ਰਤੱਖ ਨੇ ਸਾਡੇ ਮਸਲਿਆਂ ਵੱਲ ਧਿਆਨ ਦੇਣ, ਸਾਡੀਆਂ ਜਾਇਜ਼ ਮੰਗਾਂ ਵੱਲ ਧਿਆਨ ਦੇਣ, ਤਾਂ ਕਿ ਅਸੀਂ ਕੂੜਾ ਚੁੱਕੀਏ। ਇਹ ਕਿਉਂ ਨਹੀਂ ਉਹਨਾਂ ਦੀ ਜਿਹੜੀ ਜੈਨੂਅਨ ਮੰਗ ਹੁੰਦੀ ਆ, ਮੈਂ ਆਮ ਸ਼ਰਾਰਤ ਕਰ ਰਿਹਾ, ਵੀ ਉਹਨੂੰ ਚੰਗੇ ਤਰੀਕੇ ਨਾਲ ਬੈਠ ਕੇ ਨਜਿੱਠਿਆ ਜਾ ਸਕੇ। ਅਤੇ ਦੂਜਾ ਜਿਹੜਾ ਵਿਸ਼ਾ ਮੇਰਾ ਵਾ ਜੀ, ਉਹ ਇਹ ਆ ਕਿ ਜਿਹੜੇ ਅਵਾਰਾ ਡੰਗਰ ਤੇ ਅਵਾਰਾ ਕੁੱਤੇ ਨੇ, ਉਹਨਾਂ ਦਾ ਇਹਨਾਂ ਅਵਾਰਾ ਡੰਗਰਾਂ ਦੇ ਤੇ ਕੁੱਤਿਆਂ ਨੇ ਲੋਕਾਂ ਦਾ ਜੀਣਾ ਦੁੱਬਰ ਕੀਤਾ ਵਾ, ਜਿਹੜੇ ਮੋਟਰਸਾਈਕਲ ਤੇ ਕਾਰਾਂ ਤੇ ਸ਼ਹਿਰਾਂ ਨੂੰ ਜਾਂਦੇ ਨੇ, ਤੇ ਜਾਂ ਜਿਹੜੇ ਗਰੀਬ ਲੋਕ ਕਿਸਾਨ ਤੇ ਮਜ਼ਦੂਰ ਦਿਹਾੜੀਆਂ ਵਾਲੇ ਖੇਤਾਂ ਨੂੰ ਜਾਂਦੇ ਆ, ਉਹਨਾਂ ਨੂੰ ਕੁੱਤੇ ਕਿਸ ਤਰ੍ਹਾਂ ਪਾੜਦੇ ਆ, ਤੇ ਬੱਚਿਆਂ ਨੂੰ ਕਿਸ ਤਰ੍ਹਾਂ ਨੋਚ ਨੋਚ ਖਾਂਦੇ ਆ, ਇਹ ਜਿਹੜੇ ਕਾਰਾਂ ਵਾਲੇ ਲੋਕ ਨੇ, ਮੰਤਰੀ ਹੋਏ, ਐਮ ਐਲ ਏ ਹੋਏ ਜਾਂ ਸਰਕਾਰੀ ਅਫਸਰ ਹੋਏ, ਇਹਨਾਂ ਨੂੰ ਕਾਰਾਂ 'ਚ ਵੜ ਕੇ ਕੁੱਤਿਆਂ ਨੇ ਤੇ ਕੱਟਣਾ ਨਹੀਂ, ਨਾ ਇੱਕ ਉਹ ਜਿਹੜੀ ਲੰਬੜਦਾਰ ਬਣੀ ਆ ਸਾਰੇ ਇੰਡੀਆ ਦੀ ਮੇਨਕਾ ਗਾਂਧੀ, ਇਹ ਪਸ਼ੂਆਂ ਦੀ ਦੇਖਭਾਲ ਜਾਂ ਇਹਦਾ ਮਹਿਕਮਾ ਵੀ ਉਹਨੂੰ ਦਿੱਤਾ ਵਾ, ਨਾ ਤਾਂ ਉਹਦੀ ਕੋਠੀ 'ਚ ਜਾ ਕੇ ਕਿਸੇ ਕੁੱਤੇ ਨੇ ਉਹਦੀ ਲੱਤ ਵੱਢਣੀ ਆ, ਤੇ ਨਾ ਉਹਨੂੰ ਕਿਸੇ ਗਾਈ ਨੇ ਸਿੰਗ ਮਾਰਨਾ ਵਾ, ਤੇ ਮਰਨ ਡਏ ਨੇ ਲੋਕ। ਮੇਰਾ ਹੀ ਇਹ ਬੇਨਤੀ ਆ ਵੀ ਇਸ ਵਿਸ਼ੇ ਉੱਤੇ ਇਹ ਜਿਹੜੀ ਸਰਕਾਰੀ ਧੇਰੇ ਆ, ਜਿਹੜੇ ਇਹ ਲੋਕ ਨੁਮਾਇੰਦੇ ਚੁਣ ਕੇ ਜਾਂਦੇ ਆ, ਕਿਉਂ ਨਹੀਂ ਇਹਨਾਂ ਚੀਜ਼ਾਂ ਦੇ ਵਿਚਾਰ ਕਰਕੇ ਕਿਤੇ ਇਸ ਗੱਲ ਨੂੰ ਅਡਾਪਟ ਕਰਦੇ? ਮੇਰਾ ਨਿੱਜੀ ਵਿਚਾਰ ਆ ਇਹ, ਜਿਹੜੇ ਡੰਗਰ ਨੂੰ ਗਊਸ਼ਾਲਾਵਾਂ 'ਚ ਦੇ ਵਿੱਚ ਆਉਂਦੇ ਨੇ ਜਮ੍ਹਾਂ ਕਰਾਉਣੇ ਆ, ਜਾਂ ਗਊਸ਼ਾਲਾਵਾਂ ਦੀ ਇਹਨਾਂ ਨੇ ਏਕੜ ਜ਼ਮੀਨ ਜਿਹੜੀ ਆ
ਉਹ ਅਲਾਓ ਕਰਤੀ ਆ ਹਰ ਡਿਸਟ੍ਰਿਕਟ ਵਿੱਚ। ਮੇਰਾ ਕਹਿਣ ਦਾ ਮਤਲਬ ਇਹ ਆ, ਜਿਹਨੂੰ ਅਸੀਂ ਗਊ ਮਾਤਾ ਕਹਿੰਦੇ ਹਾਂ, ਉਹ ਜਦੋਂ ਸਾਡੀ ਗਊ ਮਾਂ ਲਫਾਫੇ ਗੰਦੇ ਰੂੜੀਆਂ ਤੇ ਜਾਂ ਸ਼ਹਿਰਾਂ ਦੇ ਕੂੜਿਆਂ ਦੇ ਉੱਤੇ ਖਾਂਦੀ ਆ, ਉਹ ਜਿਹੜੇ ਉਸ ਵੇਲੇ ਮਾਂ ਦੇ ਪੁੱਤ ਤੇ ਪੋਤਰੇ ਨੇ, ਉਹ ਕੀ ਸੋਚਦੇ ਨੇ? ਮੇਰੀ ਇਹ ਬੇਨਤੀ ਆ। ਕੁਲਵੰਤ ਸਿੰਘ ਜੀ, ਬਿਲਕੁਲ ਬਰੀਫਲੀ, ਲੰਬਾ ਗੱਲ ਆਪਣੀ ਬੜੀ ਲੰਬੀ ਹੋ ਗਈ ਹੈ, ਬਰੀਫਲੀ ਕੁਲਵੰਤ ਸਿੰਘ ਜੀ ਦੱਸੋ ਵੀ ਇਹਦਾ ਇਲਾਜ ਕੀ ਹੈ? ਵੇਖੋ ਇਹਦੇ ਉੱਤੇ, ਵੇਖੋ ਸਭ ਤੋਂ ਪਹਿਲਾਂ ਤੇ ਮੈਂ ਜਿਹੜੀ ਗੱਲ ਕਰਾਂਗਾ, ਨਹੀਂ ਨਹੀਂ ਇਲਾਜ ਦੱਸੋ, ਆਪਣੀ ਲੰਬੀ ਹੋ ਗਈ ਗੱਲ, ਮੈਨੂੰ ਵਿੱਚ ਕੱਟਣਾ ਪੈਣਾ ਤੁਹਾਨੂੰ, ਇਲਾਜ ਇਹਦਾ ਕੀ ਹੈ, ਕੀ ਮਾਰਨਾ ਚਾਹੀਦਾ ਇਹਨਾਂ ਨੂੰ? ਜਿਹੜੇ ਅਵਾਰਾ ਪਸ਼ੂ ਨੇ ਇਹਨਾਂ ਨੂੰ, ਤੇ ਵੇਖੋ ਜੀ ਮੇਰਾ ਨਿੱਜੀ ਵਿਚਾਰ ਹੈ ਵੀ ਇਹਨਾਂ ਦਾ ਜਿਹੜੇ ਲੋਕ ਮੀਟ ਖਾਣ ਵਾਲੇ ਨੇ ਉੱਥੇ ਵਰਤਿਆ ਜਾਵੇ, ਜਿਨ੍ਹਾਂ ਨੂੰ ਇਹ ਲੋਕ ਸਾਂਭਦੇ ਨੇ ਦੁੱਧ ਚੋਗ ਦੇ। ਮੈਂ ਸਮਝ ਗਿਆ ਕੁਲਵੰਤ ਸਿੰਘ ਜੀ, ਤੁਸੀਂ ਇਹ ਕਹਿਣ ਦੀ ਕੋਸ਼ਿਸ਼ ਕਰ ਰਹੇ ਜੇ ਵੀ ਜਿਹੜੀ ਚੀਜ਼ ਦਾ ਮੀਟ ਦਾ ਇਸਤੇਮਾਲ ਹੋ ਸਕਦਾ ਵਾ ਉਹਨੂੰ ਮਾਰਿਆ ਵੀ ਜਾਵੇ, ਔਰ ਦੂਸਰੇ ਵੀ ਮੇਰੇ ਖਿਆਲ ਤੁਸੀਂ ਇਹ ਵੀ ਕਹਿਣਾ ਚਾਹੋਗੇ ਵੀ ਕੁੱਤੇ ਵੀ ਜਿਹੜੇ ਅਵਾਰਾ ਤੁਰੇ ਫਿਰਦੇ ਆ ਉਹਨਾਂ ਨੂੰ। ਦੇਖੋ ਇਹ ਇੱਕ ਮਸਲਾ ਜਿਹੜਾ ਵਾ, ਇਹਦੇ 'ਤੇ ਆਪਾਂ ਇੱਕ ਸੈਪਰੇਟ ਡਿਬੇਟ ਕਰਾਂਗੇ ਕਿਸੇ ਦਿਨ। ਇਹ ਵਾਕਈ ਕੁਝ ਕੰਟਰੀਜ਼ ਦੇ ਵਿੱਚ ਕਲਿੰਗ ਆਫ ਸਟ੍ਰੇ ਡੋਗਸ ਅਲਾਊਡ ਆ, ਮਤਲਬ ਉਹਨਾਂ ਨੂੰ ਮਾਰਨਾ ਜਿਹੜਾ ਵਾ ਇਹਦੀ ਇਜਾਜ਼ਤ ਦਿੱਤੀ ਗਈ ਆ, ਪਰ ਇਹਦੇ 'ਤੇ ਸਾਰੀ ਦੁਨੀਆ ਦੇ ਵਿੱਚ ਬੜਾ ਵੱਡਾ ਵਿਵਾਦ ਇਹਦੇ ਬਾਰੇ ਬਣਿਆ ਰਹਿੰਦਾ ਵਾ। ਇਹਦੇ 'ਤੇ ਆਪਾਂ ਇੱਕ ਸੈਪਰੇਟ ਡਿਬੇਟ ਡੈਫੀਨੇਟਲੀ ਕਰਾਂਗੇ। ਇਹ ਚੀਜ਼ ਬਣਦੀ ਹੈ, ਮੈਂ ਇਸੇ ਹਫ਼ਤੇ ਹੀ ਕੋਸ਼ਿਸ਼ ਕਰੂੰਗਾ, ਜੇ ਕੋਈ ਹੋਰ ਬਹੁਤਾ ਸੀਰੀਅਸ ਮਸਲਾ ਇਸ ਤੋਂ ਜ਼ਿਆਦਾ ਸੀਰੀਅਸ ਨਾ ਕੋਈ ਆਇਆ, ਵੈਸੇ ਤਾਂ ਵੀ ਬੜਾ ਸੀਰੀਅਸ ਆ, ਅਤੇ ਇਹਦੇ 'ਤੇ ਆਪਾਂ ਡੈਫੀਨੇਟਲੀ ਵਿਚਾਰ ਵਟਾਂਦਰਾ ਕਰਾਂਗੇ। ਕੁਲਵੰਤ ਸਿੰਘ ਜੀ ਬਹੁਤ ਬਹੁਤ ਧੰਨਵਾਦ, ਮਾਫ਼ ਕਰਨਾ ਤੁਹਾਨੂੰ ਮੈਂ ਵਿੱਚ ਕੱਟਣਾ ਪਿਆ ਕਿਉਂਕਿ ਗੱਲ ਆਪਣੀ ਬਹੁਤ ਹੀ ਲੰਬੀ ਹੋ ਰਹੀ ਸੀਗੀ। ਇੱਕ ਹੋਰ ਸੱਜਣ ਸਾਡੇ ਨਾਲ ਨੇ, ਦੇਖਦੇ ਹਾਂ ਉਹ ਇਸ ਮਸਲੇ ਬਾਰੇ ਜਿਹੜਾ ਅਸੀਂ ਅੰਮ੍ਰਿਤਸਰ ਦੀ ਗੰਦਗੀ ਬਾਰੇ ਗੱਲ ਕਰ ਰਹੇ ਹਾਂ, ਉਹਦੇ 'ਤੇ ਉਹ ਕੀ ਆਪਣਾ ਦ੍ਰਿਸ਼ਟੀਕੋਣ ਦੇਣਾ ਚਾਹੁੰਦੇ ਆ। ਹੈਲੋ, ਹੈਲੋ ਅੰਕਲ ਜੀ, ਸਤਿ ਸ਼੍ਰੀ ਅਕਾਲ, ਮੈਂ ਸੁਖਪ੍ਰੀਤ। ਹਾਂਜੀ ਸੁਖਪ੍ਰੀਤ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਅੰਕਲ, ਪਤਾ ਕੀ ਗੱਲ ਆ, ਜਿਹੜਾ ਸਰਕਾਰਾਂ ਕਰਨਾ ਚਾਹੁੰਦਾ ਤਾਂ ਉਹ ਕੀ ਵੀ ਕਰ ਸਕਦੀਆਂ। ਹਾਂ ਇਹ ਵੀ ਲੋਕ ਇਹੀ ਚਾਹੁੰਦੇ ਕਿ ਲੋਕ ਗੰਦਗੀ ਵਿੱਚ ਰਹਿਣ, ਤੇ ਇਹਨਾਂ ਦੇ ਦਿਮਾਗ ਗੰਦੇ ਹੀ ਰਹਿਣ, ਇਹਨਾਂ ਦੇ ਦਿਮਾਗ ਦੀ ਗਾਂ ਡਿਵੈਲਪਮੈਂਟ ਨਾ ਹੋ ਸਕੇ। ਜੇ ਸਰਕਾਰ ਚਾਹੁੰਦੀ ਆ ਨਾ ਜਿੱਦਾਂ ਸ਼ਹਿਰ ਸਾਫ਼ ਤੇ ਰੱਖ, ਲੋਕਾਂ ਦੀ ਜ਼ਰੂਰਤ ਨਹੀਂ ਗੰਦ ਪਾ ਦੇਣ ਦੀ। ਇੱਥੇ ਦੇਖ ਲਓ ਜੇ ਕੋਈ ਗੰਦ ਪਾਉਂਦਾ ਉਹਨੂੰ ਏਡੀ ਵੱਡੀ ਟਿਕਟ ਮਿਲ ਜਾਂਦੀ ਆ, ਪਰ ਸਰਕਾਰ ਚਾਹੁੰਦੀ ਆ ਸਫਾਈ ਰਵੇ। ਬਿਲਕੁਲ ਮੈਂ ਮੰਨਦਾ ਵਾਂ ਜੇ ਸਰਕਾਰਾਂ ਚਾਹੁਣ ਤੇ ਬਿਲਕੁਲ ਸਫਾਈ ਕੁਝ ਦਿਨਾਂ ਦੇ ਵਿੱਚ ਹੀ ਹੋ ਸਕਦੀ ਆ। ਮੇਰੇ ਖਿਆਲ ਸਾਰੇ ਮੁਲਕ ਦੇ ਵਿੱਚ ਸਵੱਛ ਭਾਰਤ ਨਾਂ ਦੀ ਸਕੀਮ ਤਾਂ ਜ਼ਰੂਰ ਚਲਾਈ ਆ, ਪਰ ਉਹਨੂੰ ਚੰਗੀ ਤਰ੍ਹਾਂ ਇਨਫੋਰਸ ਨਹੀਂ ਕਿਸੇ ਨੇ ਕੀਤਾ, ਔਰ ਮੇਰੇ ਖਿਆਲ ਇਹੋ ਜਿਹੀ ਸਕੀਮ ਦੀ ਲੋੜ ਹੀ ਨਹੀਂ ਹੈ, ਤਾਂ ਰੋਜ਼ਮਰਾ ਜ਼ਿੰਦਗੀ ਦਾ ਸਾਡਾ ਹਿੱਸਾ ਹੋਣਾ ਚਾਹੀਦਾ। ਜੀ ਸੁਖਪ੍ਰੀਤ। ਜੀ ਵਾਕਈ ਇਹ ਸਿਰਫ ਐਵੇਂ ਮੂੰਹ ਜ਼ਬਾਨੀ ਗੱਲਾਂ ਹੀ ਕਰਨ ਵਾਲੀ ਗੱਲ ਆ, ਇਹਨਾਂ ਨੂੰ ਇੰਪਲੀਮੈਂਟ ਨਹੀਂ ਕਿਸੇ ਨੇ ਕੀਤਾ। ਜਿਵੇਂ ਬਾਹਰਲੇ ਮੁਲਕਾਂ 'ਚ ਇਹਨਾਂ ਚੀਜ਼ਾਂ ਨੂੰ ਇੰਪਲੀਮੈਂਟ ਕੀਤਾ ਗਿਆ, ਸਾਡੇ ਇੱਥੇ ਨੇੜੇ ਸਿੰਗਾਪੁਰ ਵਗੈਰਾ ਜਿਹੜੇ ਮੁਲਕ ਆ ਉਹਨਾਂ ਨੇ ਵੀ ਇਹਨੂੰ ਬੜੀ ਸਖਤੀ ਨਾਲ ਇਨਫੋਰਸ ਕੀਤਾ ਵਾ। ਇੱਥੇ ਵੀ ਮੇਰੇ ਖਿਆਲ ਸਖਤੀ ਕਰਨ ਦੀ ਲੋੜ ਹੈ। ਸੁਖਪ੍ਰੀਤ ਧੰਨਵਾਦ। ਇੱਕ ਹੋਰ ਸੱਜਣ ਸਾਡੇ ਨਾਲ ਨੇ, ਦੇਖਦੇ ਹਾਂ ਉਹ ਕੀ ਕਹਿਣਾ ਚਾਹੁੰਦੇ ਆ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ। ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ? ਮੈਂ ਹਰਭਜਨ ਸਿੰਘ ਬੋਲ ਰਿਹਾ, ਮੌਂਟਰੀਅਲ ਕੈਨੇਡਾ ਤੋਂ। ਹਾਂਜੀ ਹਾਂਜੀ ਭਾਈ ਸਾਹਿਬ, ਦੱਸੋ ਥੋੜ੍ਹਾ ਸੰਖੇਪ ਦੇ ਵਿੱਚ, ਬਹੁਤ ਹੀ ਲੰਬੀ ਨਾ ਗੱਲ ਕਰਿਓ, ਸਾਨੂੰ ਵਿਚਾਰ ਦੱਸੋ ਵੀ ਕੀ ਆ ਤੁਹਾਡੇ ਵਿਚਾਰ ਔਰ ਕੀ ਇਹਦਾ ਹੱਲ ਆ। ਦੁਖਦਾਈ ਹੈਗੀ ਹੈ, ਪਰ ਮੇਰੇ ਦੋ ਸੁਜੈਸ਼ਨ ਹੈਗੇ ਨੇ, ਦੋ ਕੰਮ ਕੀਤੇ ਜਾ ਸਕਦੇ ਨੇ। ਪਹਿਲੀ ਗੱਲ ਤਾਂ ਸ਼੍ਰੋਮਣੀ ਕਮੇਟੀ ਦਾ ਜੋ ਆਪਣਾ ਬਜਟ ਹੈ ਕਰੋੜਾਂ ਦਾ ਹੈਗਾ, ਅਸੀਂ ਗੌਰਮੈਂਟ ਤੇ ਜਾਂ ਕਿਸੇ ਹੋਰ ਲੋਕਾਂ ਤੇ ਡਿਪੈਂਡ ਹੋਣ ਦੀ ਬਜਾਏ, ਜੇ ਜਿਹੜੇ ਉਹ ਟਾਸਕ ਫੋਰਸ ਤੇ ਇੰਨੇ ਪੈਸੇ ਬਰਬਾਦ ਕੀਤੇ ਜਾਂਦੇ ਨੇ, ਉਹ ਬੰਦੇ ਸਾਰੇ ਡੰਡੇ ਘੁਮਾਉਂਦੇ ਰਹਿੰਦੇ ਨੇ ਸਾਰਾ ਦਿਨ, ਕੁਛ ਇਸ ਤਰ੍ਹਾਂ ਦੀ ਕੋਈ ਹੋਰ ਫੋਰਸ ਖੜੀ ਕੀਤੀ ਜਾਵੇ ਜਿਹੜੇ ਕਿ 100 ਬੰਦਾ ਹੋਵੇ, ਹਰੇਕ ਟਰੱਕ 5-7 ਲੈ ਕੇ ਸਾਰਾ ਸ਼ਹਿਰ ਸਾਫ਼ ਕਰ ਦੇਣ, ਜ਼ਿਆਦਾ ਨਹੀਂ ਤਾਂ ਘੱਟੋ ਘੱਟ ਜਿਹੜੀ ਦਰਬਾਰ ਸਾਹਿਬ ਦੇ ਆਲੇ ਦੁਆਲੇ ਇੱਕ ਇੱਕ ਕਿਲੋਮੀਟਰ ਜਾਂ ਇੱਕ ਇੱਕ ਮੀਲ ਹੈਗਾ ਘੱਟੋ ਘੱਟ, ਉਹ ਇਲਾਕਾ ਸਾਫ਼ ਕਰ ਦੇਣ, ਤਾਂ ਕਿ ਗੁਰੂ ਘਰ ਦੇ ਵਿੱਚ ਆਉਣ ਵਾਲੇ ਜਿਹੜੀ ਸੰਗਤਾਂ ਹੈ ਉਹਨਾਂ ਨੂੰ ਇਹ ਕੋਈ ਰੁਕਾਵਟ ਨਾ ਹੋਵੇ ਅਤੇ ਉਹਨਾਂ ਨੂੰ ਸਵੱਛ ਜਾਂ ਸਥਾਨ ਮਿਲ ਸਕੇ। ਉਸ ਤੋਂ ਇਲਾਵਾ ਜੇ ਉੱਥੇ ਬਾਹਰ ਗੁਰੂ ਘਰ ਤੋਂ ਬਾਹਰ ਜੇ 2-4 ਟੋਇਲਟ ਜਿਹੜੀਆਂ ਸਿਸਟਮ ਹੈਗੀਆਂ ਮਾਡਰਨ ਸਟਾਈਲ ਨਾਲ ਲਾਈਆਂ ਜਾਣ, ਤਾਂ ਮੇਰਾ ਖਿਆਲ ਹੈ ਇਹ ਪ੍ਰੋਬਲਮ ਸਾਲਵ ਹੋ ਸਕਦੀ ਹੈਗੀ ਆ। ਸੋ ਇਹ ਬੜਾ ਚੰਗਾ ਸੁਝਾਵ ਤੁਹਾਡਾ ਵੀ ਜਿਵੇਂ ਉਹਨਾਂ ਨੇ SGPC ਨੇ ਇੱਕ ਟਾਸਕ ਫੋਰਸ ਬਣਾਈ ਆ, ਇਸੇ ਤਰ੍ਹਾਂ ਦੀ ਇੱਕ ਹੋਰ ਫੋਰਸ ਬਣਾਈ ਜਾਵੇ ਜਿਹਦਾ 100-150 ਬੰਦਾ ਹੋਵੇ, ਔਰ ਉਹ ਇੱਕ ਮਿੱਥਿਆ ਹੋਇਆ ਏਰੀਆ ਜਿਹੜਾ ਵਾ ਉਹਦੀ ਰੋਜ਼ ਸਫਾਈ ਕਰਨ। ਇਹ ਵਾਕਈ ਪੋਸੀਬਲ ਆ ਔਰ ਇਹ ਚੰਗਾ ਸੁਝਾਵ ਆ। ਮੇਰਾ ਖਿਆਲ ਆ ਸਾਰੀ ਜਿਹੜੀ ਹਾਲਗੇਟ ਦੀ ਜਿਹੜੀ ਜ਼ਿੰਮੇਵਾਰੀ ਆ, ਹਾਲਗੇਟ ਦਾ ਅੰਦਰ ਦਾ ਇਲਾਕਾ ਵਾ, ਇਹ ਸਾਰੇ ਇਲਾਕੇ ਦੀ ਜ਼ਿੰਮੇਵਾਰੀ SGPC ਨੂੰ ਲੈ ਲੈਣੀ ਚਾਹੀਦੀ ਆ। ਔਰ ਮੇਰੇ ਖਿਆਲ ਜੇ ਰੋਜ਼ ਵੀ ਨਾ ਕਰਨ, ਇੱਕ ਦਿਨ ਛੱਡ ਕੇ ਵੀ ਕਰਨ, ਇੱਕ ਹਿੱਸੇ ਦੀ ਸਫਾਈ ਇੱਕ ਦਿਨ ਅਤੇ ਦੂਜੇ ਹਿੱਸੇ ਦੀ ਸਫਾਈ ਇੱਕ ਦਿਨ, ਉਹਦੇ ਨਾਲ ਵੀ ਬਹੁਤ ਫਰਕ ਪੈ ਜੂ। ਪਰ ਇਹਦੇ ਤੋਂ ਜ਼ਿਆਦਾ ਜ਼ਰੂਰੀ ਜਿਹੜੀ ਚੀਜ਼ ਆ ਇਹ ਤਾਂ ਹੈ ਸਫਾਈ ਦਾ ਕੰਮ। ਮੇਰੇ ਖਿਆਲ ਡੋਰ ਟੂ ਡੋਰ ਕਲੈਕਸ਼ਨ
ਦੇ ਉੱਤੇ ਬਹੁਤ ਸਖਤੀ ਨਾਲ ਇਸ ਚੀਜ਼ ਨੂੰ ਇਨਫੋਰਸ ਕਰਨਾ ਚਾਹੀਦਾ ਵਾ ਔਰ ਕਲੈਕਟ ਕਰਕੇ ਗਾਰਬੇਜ ਦੇ ਡਿਸਪੋਜ਼ਲ ਵਾਲਾ ਪ੍ਰੋਪਰ ਸਿਸਟਮ ਜ਼ਰੂਰ ਬਣਾਉਣਾ ਪੈਣਾ ਸਾਨੂੰ। ਉੱਥੇ ਕੁਝ ਚੀਜ਼ਾਂ ਵਾਸਤੇ ਤਾਂ ਇਨਸਿਨਰੇਟਰ ਲਾਉਣਾ ਪਊਗਾ ਜਿਹੜਾ ਉਹਨਾਂ ਚੀਜ਼ਾਂ ਨੂੰ ਬਰਨ ਕੀਤਾ ਜਾ ਸਕੇ, ਸਾੜਿਆ ਜਾ ਸਕੇ ਔਰ ਬਾਕੀ ਚੀਜ਼ਾਂ ਜਿਹੜੀਆਂ। ਔਰ ਫਿਰ ਸੈਗਰੀਗੇਸ਼ਨ, ਗਾਰਬੇਜ ਦੀ ਸੈਗਰੀਗੇਸ਼ਨ ਬਹੁਤ ਜ਼ਰੂਰੀ ਆ ਕਿਉਂਕਿ ਜਿਹੜੀ ਕਿਚਨ ਗਾਰਬੇਜ ਆ ਉਹ ਤਾਂ ਉਹਦਾ ਤਾਂ ਫਾਇਦਾ ਵੀ ਉਠਾਇਆ ਜਾ ਸਕਦਾ, ਉਹਦੇ 'ਚੋਂ ਬਾਇਓਗੈਸ ਵਗੈਰਾ ਵੀ ਬਣ ਸਕਦੀ ਆ ਔਰ ਕੁਝ ਇਹੋ ਜਿਹੀ ਡਿਸਪੋਜ਼ ਵੇਸਟ ਆ ਜਿਹਨੂੰ ਸ਼ਾਇਦ ਇਨਸਿਨਰੇਟਰਸ ਦੇ ਜ਼ਰੀਏ ਜਿਹਨੂੰ ਡਿਸਟਰੋਏ ਕਰਨਾ ਪਊਗਾ ਜਿਵੇਂ ਹੋਸਪਿਟਲ ਵੇਸਟ ਵਗੈਰਾ ਵਗੈਰਾ ਵਾ। ਸੋ ਗਾਰਬੇਜ ਕਲੈਕਸ਼ਨ ਅਤੇ ਗਾਰਬੇਜ ਸੈਗਰੀਗੇਸ਼ਨ ਇਹ ਬਹੁਤ ਜ਼ਰੂਰੀ ਆ। ਬਾਕੀ ਤਾਂ ਜਿਹੜਾ ਦੂਜਾ ਸੁਝਾਅ ਬਹੁਤ ਚੰਗਾ ਵਾ ਵੀ SGPC ਜੇ ਜ਼ਿੰਮੇਵਾਰੀ ਲੈ ਲਵੇ ਅਤੇ ਉਹਦੇ ਨਾਲ ਦਰਬਾਰ ਸਾਹਿਬ ਦੇ ਆਲੇ ਦੁਆਲੇ ਦਾ ਬਹੁਤ ਫਰਕ ਪੈ ਸਕਦਾ ਵਾ। ਇੱਕ ਹੋਰ ਸੱਜਣ ਨੇ, ਉਹਨਾਂ ਦੀ ਗੱਲ ਸੁਣ ਕੇ ਫਿਰ ਅਸੀਂ ਛੋਟੀ ਜਿਹੀ ਬ੍ਰੇਕ ਲਵਾਂਗੇ। ਹੈਲੋ, ਹੈਲੋ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਈ ਸਾਹਿਬ, ਮੈਂ ਪ੍ਰੋਫੈਸਰ ਗੁਰਮੇਲ ਸਿੰਘ ਬੋਲਦਾ ਸੰਧੂ ਸਾਹਿਬ। ਹਾਂਜੀ ਹਾਂਜੀ ਪ੍ਰੋਫੈਸਰ ਸਾਹਿਬ, ਦੱਸੋ ਤੁਹਾਡੇ ਕੀ ਵਿਚਾਰ ਨੇ, ਤੁਹਾਡੇ ਤੇ ਬਹੁਤ ਪ੍ਰੋਫੈਸਰਾਂ ਵਾਲੇ ਸਿਆਣੇ ਵਿਚਾਰ ਹੋਣਗੇ। ਨਹੀਂ ਜੀ ਮਹਾਰਾਜ, ਬੇਨਤੀ ਇਹ ਆ ਵੀ ਸਾਰੀ ਜ਼ਿੰਮੇਵਾਰੀ ਸਰਕਾਰ ਤੇ ਆਉਂਦੀ ਆ, ਜਿਹੜੀਆਂ ਗੱਲਾਂ ਮੈਂ ਕਹਿਣੀਆਂ ਸੀ ਉਹ ਤੁਸੀਂ ਕਹਿਤੀਆਂ। ਦੇਖੋ ਪਹਿਲਾਂ ਤਾਂ ਸੈਗਰੀਗੇਸ਼ਨ ਜ਼ਰੂਰੀ, ਅੱਡ ਅੱਡ ਚੀਜ਼ਾਂ ਜਿਹੜੀਆਂ ਵਾ ਅੱਡ ਅੱਡ ਪਾਉਣੀਆਂ ਚਾਹੀਦੀਆਂ ਤਾਂ ਜੋ ਜਿੱਦਾਂ ਦਾ ਰੀਸਾਈਕਲਿੰਗ ਜਿਹੜੇ ਕੰਮ ਆ ਉਹ ਰੀਸਾਈਕਲਿੰਗ ਹੋ ਜਾਏ, ਕਈ ਚੀਜ਼ਾਂ ਵਰਤੋਂ ਜਾ ਜਾਂਦੀਆਂ। ਜਿਹੜਾ ਖਾਦ ਵੇਸਟ ਆ ਉਹਦਾ ਦੱਬ ਕੇ ਖਾਦ ਬਣ ਜਾਂਦੀ ਆ, ਖਾਦ ਵੇਚੀ ਜਾ ਸਕਦੀ ਹੈ। ਜਿਹੜੀਆਂ ਚੀਜ਼ਾਂ ਡਿਸਪੋਜ ਸਾਡੀਆਂ ਜਿੱਦਾਂ ਤੁਸੀਂ ਕਿਹਾ ਹੋਸਪਿਟਲਾਂ ਦੀਆਂ ਕਈ ਚੀਜ਼ਾਂ ਹੈਗੀਆਂ, ਉਹਨਾਂ ਨੂੰ ਕਿਤੇ ਡੀਪ ਦੱਬਿਆ ਜਾ ਸਕਦਾ। ਇਹ ਜ਼ਿੰਮੇਵਾਰੀ ਜੇ ਸਰਕਾਰ ਦੀ ਨਹੀਂ ਤਾਂ ਹੋਰ ਕਿਹਦੀ ਲਾਈਏ। ਘਰਾਂ ਤੋਂ ਪੂਰੀ ਫੀਸ ਲੈਣੀ ਚਾਹੀਦੀ ਆ, ਪੂਰੇ ਪੈਸੇ ਲੈਣੇ ਚਾਹੀਦੇ ਆ, ਪੂਰਾ ਪ੍ਰਬੰਧ ਹੋਣਾ ਚਾਹੀਦਾ ਆ, ਸ਼ੀਸ਼ੇ ਵਾਂਗ ਚੌਂਕਣਾ ਚਾਹੀਦਾ ਸ਼ਹਿਰ। ਕਿਉਂਕਿ ਸਰਕਾਰ ਸਭ ਕੁਛ ਇਹੀ ਕਰ ਸਕਦੀ ਆ, ਜ਼ਿੰਮੇਵਾਰੀ ਸਰਕਾਰ ਦੀ ਆ, ਉਹਨਾਂ ਤੇ ਲੋਕਾਂ ਕੋਲ ਫੰਡ ਲੈਣਾ, ਪੈਸੇ ਲੈਣੇ ਔਰ ਲੋਕ ਪੈਸੇ ਦੇਣ। ਔਰ ਅਲੱਗ ਅਲੱਗ ਤਰ੍ਹਾਂ ਜੇ ਘਰ ਕੂੜਾ ਕਰਕਟ ਹੈ, ਜਿੱਦਾਂ ਇੱਥੇ ਅਮਰੀਕਾ ਚੱਲਦਾ ਆ, ਜਿਹੜਾ ਗਾਰਬੇਜ ਆ ਉਹ ਸਿੱਟਣ ਲਈ ਟੋਇਆਂ ਵਿੱਚ ਅੱਡ ਹੋਵੇ, ਜਿਹੜੇ ਕੋਈ ਰੀਸਾਈਕਲਿੰਗ ਚੀਜ਼ਾਂ ਉਹ ਰੀਸਾਈਕਲਿੰਗ ਹੋ ਕੇ ਮੁੜ ਕੇ ਫੈਕਟਰੀ ਵਿੱਚ ਜਾਣ, ਉਹ ਫੈਕਟਰੀਆਂ ਲਾ ਕੇ ਨਾਲੇ ਲੋਕਾਂ ਨੂੰ ਕੰਮ ਮਿਲੇ, ਨਾਲੇ ਸਫਾਈ ਦੇ ਵਿੱਚ ਲੋਕ ਗੁੱਡ ਫੀਲ ਕਰਦੇ ਆ, ਭਾਵੇਂ ਉਹਨਾਂ ਦੇ ਚਾਰ ਪੈਸੇ ਲੱਗ ਵੀ ਜਾਣ, ਉਹਨਾਂ ਦੀ ਗੁੱਡ ਫੀਲਿੰਗ ਬਣਦੀ ਆ ਜੇ ਵਾਤਾਵਰਨ ਅੱਛਾ ਲੱਗਦਾ। ਤਾਂ ਕਹਿੰਦੇ ਜੀ ਕਲੀਨਲੀਨੈਸ ਇਜ਼ ਨੈਕਸਟ ਟੂ ਗੋਡ। ਬਿਲਕੁਲ, ਕਲੀਨਲੀਨੈਸ ਨੈਕਸਟ ਟੂ ਗੋਡ, ਬਿਲਕੁਲ। ਜੇ ਸਰਕਾਰਾਂ ਪ੍ਰੋਪਰਟੀ ਟੈਕਸ ਇਕੱਠੀਆਂ ਕਰਦੀਆਂ ਵਾਂ ਤਾਂ ਸਰਕਾਰ ਦੀ ਜ਼ਿੰਮੇਵਾਰੀ ਡੈਫੀਨੇਟਲੀ ਇਹ ਬਣ ਜਾਂਦੀ ਆ। ਮੈਂ ਇੱਥੇ ਵੀ ਕਹਿਣਾ ਚਾਹੂੰਗਾ ਕਿ ਜਦੋਂ ਕਿਤੇ ਕੰਸਟਰਕਸ਼ਨ ਐਕਟੀਵਿਟੀ ਕੋਈ ਹੁੰਦੀ ਆ, ਮੇਰੇ ਖਿਆਲ ਉਹਦਾ ਨੋਟਿਸ ਦੇਣਾ ਚਾਹੀਦਾ ਵਾ ਵੀ ਅਸੀਂ ਕੰਸਟਰਕਸ਼ਨ ਐਕਟੀਵਿਟੀ ਕਰਨ ਲੱਗੇ ਹਾਂ। ਔਰ ਜੇ ਉਹਦੇ 'ਚ ਕੋਈ ਚੀਜ਼ ਜਿਹੜੀ ਆ ਢਾਉਣੀ ਆ, ਕੋਈ ਬਿਲਡਿੰਗ ਢਾਉਣੀ ਆ, ਤਾਂ ਉਹਨੂੰ ਢਾ ਕੇ ਉਹਨੂੰ ਪ੍ਰੋਪਰਲੀ ਚੁੱਕ ਕੇ, ਜਿਵੇਂ ਬਾਹਰ ਤੁਸੀਂ ਇੱਕ ਉੱਥੇ ਉਹਨੂੰ ਤਾਂ ਟਰੋਲਰ ਲੈ ਆਉਂਦੇ ਜੇ ਜਿਹੜੀ ਤੁਹਾਡੇ ਬਾਹਰ ਖੜੀ ਹੋ ਜਾਂਦੀ ਆ, ਔਰ ਕੰਸਟਰਕਸ਼ਨ ਦਾ ਸਾਰਾ ਮਟੀਰੀਅਲ ਜਿਹੜਾ ਵਾ ਉਹਦੇ ਵਿੱਚ ਡੰਪ ਕਰਕੇ ਅਤੇ ਬਾਅਦ ਦੇ ਵਿੱਚ ਉਹ ਆਪਣੇ ਆਪ ਹੀ ਹਫ਼ਤੇ ਬਾਅਦ ਜਾਂ 10 ਦਿਨਾਂ ਬਾਅਦ ਚੁੱਕ ਕੇ ਲੈ ਜਾਂਦੇ। ਮੇਰੇ ਖਿਆਲ ਇਹੋ ਜਿਹਾ ਸਿਸਟਮ ਜਿਹੜਾ ਵਾ ਇੱਥੇ ਵੀ ਕੀਤਾ ਜਾ ਸਕਦਾ ਵਾ, ਪਰ ਇਹਦੇ ਵਾਸਤੇ ਮੇਰੇ ਖਿਆਲ ਕੋਈ ਨਾ ਕੋਈ ਵਿਜ਼ਨ ਦੀ ਲੋੜ ਆ, ਮੇਰੇ ਖਿਆਲ ਸੋਚ ਵਿਚਾਰ ਦੀ ਲੋੜ ਆ, ਔਰ ਉਸ ਤੋਂ ਬਾਅਦ ਇਹਨੂੰ ਇਨਫੋਰਸਮੈਂਟ ਦੀ ਲੋੜ ਆ। ਹੁਣ ਸਮਾਂ ਹੋ ਗਿਆ ਇੱਕ ਬ੍ਰੇਕ ਦਾ, ਬ੍ਰੇਕ ਤੋਂ ਬਾਅਦ ਅਸੀਂ ਇਹ ਜਿਹੜਾ ਗੰਦਗੀ ਦਾ ਸਿਸਟਮ ਆ ਇਹਨੂੰ ਸੁਧਾਰਨ ਵਾਸਤੇ ਸਾਨੂੰ ਕੀ ਕਰਨਾ ਚਾਹੀਦਾ ਵਾ, ਆਪਾਂ ਇਸੇ 'ਤੇ ਵਿਚਾਰ ਚਰਚਾ ਇਸੇ ਤਰ੍ਹਾਂ ਹੀ ਕਰਦੇ ਰਹਾਂਗੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਤੁਹਾਡਾ ਹੈਲੋ ਗਲੋਬਲ ਪੰਜਾਬ ਸ਼ੋਅ ਦੇ 'ਚ ਇੱਕ ਵਾਰ ਫਿਰ ਸਵਾਗਤ ਹੈ। ਅਸੀਂ ਗੱਲ ਕਰ ਰਹੇ ਹਾਂ ਜਿਹੜਾ ਤਾਜ਼ਾ ਸਰਵੇ ਆਇਆ ਵਾ ਜਿਸ ਮੁਤਾਬਕ 476 ਸ਼ਹਿਰਾਂ ਤੋਂ ਸਫਾਈ ਦੇ ਹਿਸਾਬ ਨਾਲ ਅੰਮ੍ਰਿਤਸਰ ਦੀ ਪੋਜੀਸ਼ਨ ਇਸ ਵਿੱਚ 430ਵੀਂ ਆ। ਸਭ ਤੋਂ ਟੌਪ 'ਤੇ ਹੈ ਮੈਸੂਰ। ਮੈਸੂਰ ਦੀ ਪਲੈਨਿੰਗ ਦਾ ਆਪਾਂ ਅੰਦਾਜ਼ਾ ਇੱਥੋਂ ਲਗਾ ਸਕਦੇ ਹਾਂ ਕਿ ਉੱਥੇ ਖਾਣ ਵਾਲੀਆਂ ਜਗ੍ਹਾ ਯਾਨੀ ਈਟਰੀਜ਼ ਨੂੰ ਬਹੁਤ ਵਧੀਆ ਤਰੀਕੇ ਨਾਲ ਰੈਗੂਲੇਟ ਕੀਤਾ ਗਿਆ। ਇਸ ਦੇ ਖਿਲਾਫ਼ ਅੰਮ੍ਰਿਤਸਰ ਦਾ ਹਾਲ ਵੇਖ ਲਓ। ਆਪਾਂ ਨੂੰ ਪਤਾ ਹੀ ਆ ਵੀ ਅੰਮ੍ਰਿਤਸਰ 'ਚ ਵੀ ਖਾਣ ਪੀਣ ਦੀਆਂ ਬਹੁਤ ਮਸ਼ਹੂਰ ਜਗ੍ਹਾ ਵਾ, ਪਰ ਖਾਣ ਪੀਣ ਦਾ ਅਤੇ ਸਫਾਈ ਦਾ ਉੱਥੇ ਕੋਈ ਪ੍ਰੋਪਰ ਪੁਖਤਾ ਇੰਤਜ਼ਾਮ ਨਹੀਂ ਕੀਤਾ ਗਿਆ। ਹਾਂ, ਹੁਣ ਜ਼ਰੂਰ ਲਾਹੌਰ ਦੀ ਫੂਡ ਸਟਰੀਟ ਵੇਖ ਕੇ ਅੰਮ੍ਰਿਤਸਰ 'ਚ ਵੀ ਇੱਕ ਫੂਡ ਸਟਰੀਟ ਬਣਾਈ ਜਾ ਰਹੀ ਆ, ਪਰ ਪਤਾ ਨਹੀਂ ਵੀ ਸਫਾਈ ਉੱਥੇ ਕਿੰਨੀ ਹੋਊ। ਮੈਸੂਰ ਦੀ ਇੱਕ ਹੋਰ ਖੂਬੀ ਜਿਹੜੀ ਵੇਖੀ ਗਈ ਆ ਉਹ ਹੈ ਵੀ ਉੱਥੇ ਇੱਕ ਸੈਂਟਰਲ ਮਾਰਕੀਟ, ਇੱਕ ਕੇਂਦਰੀ ਮਾਰਕੀਟ ਨਹੀਂ ਆ, ਕਿਉਂਕਿ ਜੇ ਇੱਕ ਸੈਂਟਰਲਾਈਜ਼ਡ ਮਾਰਕੀਟ ਸਿਸਟਮ ਹੋਊਗਾ ਤਾਂ ਸਾਰੀ ਗੰਦਗੀ ਇੱਕੋ ਥਾਂ 'ਤੇ ਜਿਹੜੀ ਆ ਉਹ ਇਕੱਠੀ, ਸਾਰੀ ਵੇਸਟ ਇੱਕੋ ਥਾਂ 'ਤੇ ਇਕੱਠੀ ਹੋਜੂ। ਉੱਥੇ 4-5 ਵੱਡੀਆਂ ਵੱਡੀਆਂ ਮਾਰਕੀਟਸ ਨੇ। ਅੰਮ੍ਰਿਤਸਰ 'ਚ ਵੀ ਹਾਲਗੇਟ ਦੇ ਉੱਤੇ ਪ੍ਰੈਸ਼ਰ ਘਟਾਉਣ ਵਾਸਤੇ ਲਾਰੈਂਸ ਰੋਡ ਅਤੇ ਰਣਜੀਤ ਐਵਨਿਊ ਵਰਗੀਆਂ ਜਿਹੜੀਆਂ ਮਾਰਕੀਟਸ ਆ ਉਹ ਬਣਾਈਆਂ ਜ਼ਰੂਰ ਗਈਆਂ, ਪਰ ਹਾਲਗੇਟ ਦਾ ਹਾਲੀ ਵੀ ਬਹੁਤਾ ਰਸ਼ ਘਟਿਆ ਨਹੀਂ। ਮੇਰਾ ਖਿਆਲ ਹੈ ਕਿ ਅੰਮ੍ਰਿਤਸਰ ਸ਼ਹਿਰ ਅਤੇ ਪੰਜਾਬ ਦੀ ਇੱਕ ਟੀਮ ਨੂੰ ਮੈਸੂਰ ਜਾ ਕੇ ਵੇਖਣਾ ਚਾਹੀਦਾ ਵਾ, ਮੈਸੂਰ, ਕੋਚੀ, ਨਵੀਂ ਮੁੰਬਈ ਇਹਨਾਂ ਸ਼ਹਿਰਾਂ ਜਾ ਕੇ ਵੇਖਣਾ ਚਾਹੀਦਾ ਵੀ ਉਹ ਸ਼ਹਿਰ ਕਿਵੇਂ ਚਲਾਏ ਜਾ ਰਹੇ ਆ। ਇਨਫੈਕਟ ਇਹ ਜਿਹੜਾ ਮਸਲਾ ਵਾ ਇਹਨੂੰ ਬਹੁਤ ਗੰਭੀਰਤਾ ਨਾਲ ਸਾਨੂੰ ਲੈਣ ਦੀ ਲੋੜ ਆ। ਸਮਾਂ ਵੈਸੇ ਬੜਾ ਥੋੜ੍ਹਾ ਵਾ, ਪਰ 2-3 ਜਿਹੜੇ ਕਾਲਰ ਸਾਡੇ ਨਾਲ ਜੁੜੇ ਨੇ ਉਹਨਾਂ ਦੀ ਆਪਾਂ ਗੱਲ ਜ਼ਰੂਰ ਸਾਂਝੀ ਕਰਾਂਗੇ। ਹੈਲੋ, ਸਤਿ ਸ਼੍ਰੀ ਅਕਾਲ, ਸਕਵੀਰ ਬੋਲ ਰਿਹਾ।
हाँ जी सुखबीर जी स्वागत है, समा थोड़ा होने करके थोड़ा जा संखेप दे प्लीज। मैं 50 साल पहले रेलवे की नौकरी शुरू की थी, तब जगह घूमे मसूर भी कलकत्ते भी हो सी बॉम्बे भी सारा। हाँ जी। उस वेले मसूर बड़ा क्लीन सिटी हुंदा सीगा पर सब तो गंदा शहर हुंदा सीगा कलकत्ते। हाँ जी। बाद में जब मेट्रो बननी ना तो मैं रेलवे च नौकरी करते समझ सीगा कि मेट्रो कलकत्ते दे विच किवें चलावांगे गंद तो किवें सफाई होवांगे। जी। पर बाद विच मैं जाके देखिया ने रिपोर्ट यही सीगी कलकत्ते मेट्रो बॉम्बे मेट्रो नालों ज्यादा साफ हैगी आ। ਇਹ ਹੁੰਦਾ ਕਿ ਇੱਕ ਕਲਚਰ ਸੈਟਅਪ ਕਰਨ ਦੀ। ਨਾਉ ਕਮਿੰਗ ਟੂ ਅੰਮ੍ਰਿਤਸਰ, ਇੱਕ ਪਰਸਨ ਹੈਗਾ ਜਿਹੜਾ ਇਹ ਚ ਸੁਧਾਰ ਲਿਆ ਸਕਦਾ ਹੈਗਾ ਆ, ਉਹਦਾ ਨਾਂ ਆ ਨਵਜੋਤ ਕੇ ਸਿੱਧੂ। ਉਹਨਾਂ ਨੂੰ ਇੱਕ ਜ਼ਿੰਮੇਵਾਰੀ ਦੇ ਦਿੱਤੀ ਜਾਏ ਕਿ ਤੁਸੀਂ ਇਹਨੂੰ ਸੁਧਾਰਨ ਇੱਥੇ ਸਫਾਈ ਕਰਨੀ ਹੈਗੀ ਆ, ਤੇ ਨਾਲ ਹੈਗਾ ਜਿਵੇਂ ਹੋਏਗਾ ਜੰਡਿਆਲੇ ਵਾਸਤੇ ਹੁਣ 10 ਕਰੋੜ ਅੰਮ੍ਰਿਤਸਰ ਨੂੰ ਜੇ ਅਸੀਂ ਸਫਾਈ ਕਰਨੀ ਆ ਤੇ ਨਵਜੋਤ ਕੌਰ ਸਿੱਧੂ, ਡਾਕਟਰ ਨਵਜੋਤ ਕੌਰ ਸਿੱਧੂ ਵਰਗੇ ਬੰਦੇ ਜਿਹੜੇ ਉੱਥੇ ਕੰਮ ਕਰ ਰਹੇ ਆ ਉਹਨਾਂ ਨੂੰ ਇਹ ਜ਼ਿੰਮੇਵਾਰੀ ਦੇ ਦਿੱਤੀ ਜਾਵੇ, ਉੱਥੇ ਕਮੇਟੀ ਇਹੋ ਜਿਹੀ ਬਣਾਵੇ ਜਿਹਨਾਂ ਨੂੰ ਜਿਹਦੀ ਉਹ ਪ੍ਰਧਾਨਗੀ ਕਰਨ ਔਰ ਉਹ ਇਹ ਚੀਜ਼ ਡੈਫੀਨੇਟਲੀ ਕਰ ਸਕਦੇ। ਮਾਫ਼ ਕਰਨਾ ਮੈਂ ਤੈਨੂੰ ਵਿੱਚ ਕੱਟ ਰਿਹਾ ਕਿਉਂਕਿ ਸਮਾਂ ਥੋੜ੍ਹਾ ਵਾ, ਇੱਕ ਹੋਰ ਸੱਜਣ ਸਾਡੇ ਨਾਲ ਨੇ, ਮੈਂ ਉਹਨਾਂ ਦੀ ਵੀ ਗੱਲ ਸੁਣਨੀ ਚਾਹੁੰਦਾ। ਹੈਲੋ ਹੈਲੋ ਜੀ, ਸਤਿ ਸ਼੍ਰੀ ਅਕਾਲ, ਮੈਂ ਓਂਕਾਰ ਸਿੱਧੂ ਜੀ ਕਰਕਾ ਤੋਂ ਬੋਲ ਰਿਹਾ ਜੀ। ਹਾਂਜੀ ਹਾਂਜੀ ਓਂਕਾਰ ਜੀ, ਦੱਸੋ ਕੀ ਕਹਿਣਾ ਚਾਹੁੰਦੇ ਜੀ ਸੰਖੇਪ ਦੇ ਵਿੱਚ। ਮੈਂ ਅਸਲ ਜਿਹੜੀ ਗੱਲ ਕਰਨੀ ਉਹ ਕਰ ਦਿੱਤੀ ਨਵਜੋਤ ਸਿੱਧੂ ਵਾਲੀ, ਮੇਰਾ ਇਹੋ ਵਿਚਾਰ ਸੀ ਵੀ ਉਹਨੂੰ ਲਿਆਉਣਾ ਚਾਹੀਦਾ, ਤੇ ਜਿਹੜਾ ਬਾਦਸ਼ਾਹ ਨੇ ਉਹਨੂੰ ਇੰਨਾ ਚਿਰ ਖੱਜਲ ਕੀਤਾ ਪੈਸੇ ਦੇਣ ਤੋਂ ਜੀ, ਉਹ ਜਿੱਦਾਂ ਬਹੁਤ ਮਾੜੀ ਗੱਲ ਹੈ। ਗੌਰਮੈਂਟ ਹੀ ਨਹੀਂ ਚਾਹੁੰਦੀ ਇੱਦਾਂ ਸਫਾਈ ਹੋਵੇ ਤੇ ਉਹਨਾਂ ਨੂੰ ਖੱਜਲ ਕਰੀ ਜਾਂਦੇ ਵਿਚਾਰੇ ਜਿਹੜੇ ਕੰਮ। ਮੇਰਾ ਖਿਆਲ ਹੈ ਅੰਮ੍ਰਿਤਸਰ ਦੇ ਲੋਕਾਂ ਨੂੰ ਉਹਨਾਂ ਦਾ ਪੂਰਾ ਸਾਥ ਦੇਣਾ ਚਾਹੀਦਾ ਵਾ, ਜਿਹੜੇ ਫੰਡਸ ਦੀ ਮੰਗ ਕਰ ਰਹੇ ਆ ਉਹ ਫੰਡਸ ਰਿਲੀਜ਼ ਕਰਵਾਉਣਾ ਚਾਹੀਦੀਆਂ, ਇਹ ਬਹੁਤ ਜ਼ਰੂਰੀ ਗੱਲ ਹੈ। ਓਂਕਾਰ ਜੀ ਧੰਨਵਾਦ, ਇੱਕ ਹੋਰ ਸੱਜਣ ਦੇ ਉਹਨਾਂ ਦੀ ਗੱਲ ਸੁਣ ਕੇ ਫਿਰ ਅਸੀਂ ਪ੍ਰੋਗਰਾਮ ਦੀ ਸਮਾਪਤੀ ਕਰਾਂਗੇ। ਹੈਲੋ ਹਾਂਜੀ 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 ਭਾਈ ਸਾਹਿਬ ਕੌਣ ਬੋਲ ਰਹੇ? ਪ੍ਰੋਗਰਾਮ ਹੈ ਜਿਹੜਾ ਅੰਮ੍ਰਿਤਸਰ ਦੇ ਬਾਰੇ ਤੁਸੀਂ ਦੱਸਿਆ ਹੈ, ਤੇ ਕੱਲ ਪਰਸੋਂ ਦੀ ਹੀ ਗੱਲ ਹੈ ਕਿ ਡਾਕਟਰ ਆਪਣੇ ਨਵਜੋਤ ਸਿੰਘ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ ਕਿ ਅਸੀਂ ਤੇ ਪਤਾ ਨੀ ਕਿੰਨਾ ਕਰੋੜਾਂ ਰੁਪਏ ਖਰਚ ਕਰ ਚੁੱਕੇ ਆ, ਤੁਸੀਂ 100 ਕਰੋੜ ਦੀ ਗੱਲ ਕਰਦੇ ਪਏ ਹੋ ਜੀ, ਤੇ ਇਹ ਬੜਾ ਮੈਨੂੰ ਲੱਗਦਾ ਹੈ ਕਿ ਜਿਵੇਂ ਪੈਸਾ ਜਿਹੜਾ ਹੈ ਇਹ ਕਿੱਥੇ ਲੱਗ ਰਿਹਾ ਵਾ ਜੇ ਸਫਾਈ ਨਹੀਂ ਕਰ ਪਏ ਇਹ ਆਪਣੇ, ਤੇ ਇਸ ਕਰਕੇ ਥੋੜਾ ਜਿਹਾ ਬੜਾ ਅਜੀਬ ਜਿਹਾ ਲੱਗਦਾ ਪਿਆ। ਬਿਲਕੁਲ ਬਿਲਕੁਲ, ਜਿਹੜਾ ਉਹਨਾਂ ਨੇ ਦਾਵਾ ਕੀਤਾ ਵੀ ਅਸੀਂ ਪੈਸਾ ਬਹੁਤ ਲਾਇਆ ਵਾ, ਜੇ ਪੈਸਾ ਵਾਕਈ ਉਹਨਾਂ ਨੇ ਸੈਂਕਸ਼ਨ ਕੀਤਾ ਤੇ ਉਹ ਪੈਸਾ ਕਿੱਥੇ ਗਿਆ, ਇਹਦੀ ਵੀ ਸ਼ਾਇਦ ਇੱਕ ਇਨਕੁਆਇਰੀ ਕਰਨ ਦੀ ਲੋੜ ਆ। ਔਰ ਵਾਕਈ ਮੇਰੇ ਖਿਆਲ ਇਹ ਪੈਸਾ ਜਿਹੜਾ ਵਾ ਉਹਨਾਂ ਨੂੰ ਖੱਜਲ ਖੁਆਰ ਨਹੀਂ ਕਰਨਾ ਚਾਹੀਦਾ, ਪੈਸਾ ਉਹਨਾਂ ਨੂੰ ਡੈਫੀਨੇਟ ਰਿਲੀਜ਼ ਕਰਨਾ ਚਾਹੀਦਾ ਕਿਉਂਕਿ ਉਹ ਸ਼ਹਿਰ ਵਾਸਤੇ, ਸ਼ਹਿਰ ਦੀ ਦਰਦ ਨੂੰ ਉਹ ਬਿਲਕੁਲ ਸਮਝਦੇ ਆ। ਇੱਕ ਹੋਰ ਸ਼ਹਿਰ ਜੋ ਸਫਾਈ ਪੱਖੋਂ ਚਿੰਤਾ ਦਾ ਵਿਸ਼ਾ ਹੈ ਉਹ ਹੈ ਲੁਧਿਆਣਾ। ਉੱਥੇ ਬੁੱਢਾ ਨਾਲਾ ਦੀ ਸਫਾਈ ਦਾ ਮਸਲਾ ਪਿਛਲੇ 10-15 ਸਾਲਾਂ ਤੋਂ ਚਰਚਾ ਦਾ ਵਿਸ਼ਾ ਬਣਿਆ ਵਾ, ਸਾਡੇ ਤੋਂ ਹਾਲੇ ਤੱਕ ਇਹ ਨਾਲਾ ਹੀ ਸਾਫ਼ ਨਹੀਂ ਹੋਇਆ, ਹੋਰ ਤਾਂ ਅਸੀਂ ਕੀ ਸ਼ਹਿਰ ਦੀ ਸੁਧਾਰ ਲਿਆਵਾਂਗੇ। ਅਫਸੋਸ ਨਾਲ ਇਹ ਕਹਿਣਾ ਪੈਂਦਾ ਹੈ ਕਿ ਇਹੋ ਹੀ ਹਾਲਤ ਪੰਜਾਬ ਦੇ ਕਰੀਬ ਸਾਰੇ ਸ਼ਹਿਰਾਂ ਦੀ ਆ। ਇਸ ਮਸਲੇ 'ਤੇ ਤੁਸੀਂ ਬਾਹਰ ਵੱਸਦੇ ਲੋਕ ਵੀ ਆਪਣੇ ਜ਼ਰੂਰ ਵਿਚਾਰ ਜਿਹੜੇ ਆ ਮੈਨੂੰ ਈਮੇਲ ਜ਼ਰੀਏ ਭੇਜਿਓ, ਮੈਂ ਕੋਸ਼ਿਸ਼ ਕਰੂੰਗਾ ਕੱਲ੍ਹ ਔਰ ਪਰਸੋਂ ਇਹ ਜਿਹੜੇ ਤੁਸੀਂ ਵਿਚਾਰ ਭੇਜੋਗੇ ਇਹਨਾਂ ਨੂੰ ਵੀ ਸਾਰਿਆਂ ਨਾਲ ਮੈਂ ਸ਼ੇਅਰ ਕਰਾਂਗੇ, ਸਾਰਿਆਂ ਨਾਲ ਆਪਾਂ ਇਹਨਾਂ ਨੂੰ ਸਾਂਝੇ ਕਰਾਂਗੇ। ਸਾਨੂੰ ਬਾਹਰਲੇ ਮੁਲਕਾਂ ਤੋਂ ਕੁਝ ਨਾ ਕੁਝ ਸੀਖ ਜ਼ਰੂਰ ਲੈਣੀ ਚਾਹੀਦੀ ਹੈ, ਔਰ ਅਸੀਂ ਇਹ ਤੁਹਾਡੇ ਤੋਂ ਆਸ ਕਰਦੇ ਹਾਂ ਕਿ ਤੁਸੀਂ ਸਾਨੂੰ ਦੱਸੋਗੇ ਕਿ ਉੱਥੇ ਕਿਹੋ ਜਿਹੀਆਂ ਟ੍ਰੈਡੀਸ਼ਨਸ, ਕਿਹੋ ਜਿਹੀਆਂ ਜਿਹੜੇ ਸਿਸਟਮ ਉੱਥੇ ਬਣੇ ਆ ਜਿਹੜੇ ਇੱਥੇ ਅਸੀਂ ਲਿਆ ਸਕਦੇ ਹਾਂ, ਕਿਉਂਕਿ ਹੁਣ ਸਮਾਂ ਖਤਮ ਹੋ ਰਿਹਾ। ਅੱਜ ਇੰਨਾ ਹੀ, ਹੁਣ ਆਪਾਂ ਕੱਲ੍ਹ ਮਿਲਾਂਗੇ, ਉਦੋਂ ਤੱਕ ਲਈ ਨਮਸਕਾਰ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼।